पंजाबी देखते हुए सारे दर्शकों को मेरे वालों प्यार भरी सत श्री अकाल। स्वागत प्रोग्राम अज का मुद्दा दे विच मैं तुहाडी होस्ट आशमिता अज पहुंचे हाँ बेकर्सफील्ड कैलिफोर्निया बहुत ही ब्यूटीफुल लोकेशन दे विच ते मैं तुहानू इंट्रोड्यूस कराना चाहनी हाँ टू आर वंडरफुल होस्ट एंड जो साडे नाल लाइव ऑडियंस जुड़ी है। बट सब तो पहले साडे होस्ट जिन्होंने सानू इत्थे सद्या एंड प्लीज जॉइन मी इन वेलकमिंग डॉक्टर मनबीर सिंह frequent guest on our programs and doctor sahab tusi sanu ajj apne beautiful home de vich bulaya we're doing this wonderful show thank you so much but na ke sirf ajj tuhade naal apa gal karange ke local bakersfield de vich ya agar main kava america de vich rehn wali sikh qaum de ki kuch mudde han ajj sade naal ek live audience bhi judi hai main unhanu bhi swagat kardi ha program de vich live audience nu is program de vich welcome can't wait to talk to you guys सब तो पहले डॉक्टर मनबीर एक बार फिर प्रोग्राम दे विच स्वागत सत श्री अकाल। सत श्री अकाल जी। जी अश्मिता जी मैं भी बड़ा धन्यवादी हाँ कि तुसी अपनी इतनी दूरों यात्रा करके न्यूयॉर्क दे बर्फीले इलाके तो ठंडे इलाके तो कैलिफोर्निया वाले हॉट इलाके विच आए हो सो आई होप कि सनी कैलिफोर्निया तुहानू भी अट्रैक्ट करता होएगा। असी तो हमेशा कोशिश करते हैं कि साडा तुहाडे नाल इतफाक बनिया रहे तो मेरे बुलावे ते मैं जिहड़े सज्जन बुलाए आ मैं उन्हां दे बारे आप जी नूं दसना चाहवांगा। तो सब तो पहला मेरे सामने सिमरन सिंह जी बैठे सिमरनजीत सिंह इन्हों का नाँ है ये रिटायर्ड इंजीनियर है तो बड़े पंथिक ख्याल ने इन्हें और इन्हों जो भी असी गलबात करते हैं बड़ा मज़ा आता है क्योंकि बड़ी वधिया वधिया गल्लां करते हैं। इन्हों ही इन्हों परम मित्र जोड़े आ राजपाल सिंह जी जोड़े कि झंडा लैके बैठे हुए आ किसान मोर्चे की अगुवाई करते हैं ये साढ़े बच्चे आए हैं तो बड़ी अच्छी गल है इन्हों भी अज आप विचार सुनेंगे। नाल ही तुसी देख रहे हो कि पिछे सतबीर सिंह जी बैठे हुए आ सतबीर सिंह जी जिहड़े आ ये डेकोरेशन दे इंचार्ज आ हुण नवा बिजनेस भी शुरू कर रहे हैं पर जदों भी तुहानूं डेकोरेशन की लोड़ होवे हरेक नूं लोड़ होंदी है कोई ब्याह शादी होए बर्थडे होए ये डेकोरेशन इंज वधिया करदे आ मतलब चमका के रख देंदे ने संसार नूं। तो इहदे नाल ही मैं अपने दोनों मेरे जिहड़े भरा हैगे इहनां दे बारे आप नूं दसना चाहुंदा भुपिंदर सिंह जी जिहड़े आ लगदा इस तरह कि हवाई तो आए आ पर आए इत्थों ही है इन्हां दे बड़े सारे बिजनेस है तो बिजनेस किंग मैं इन्हां नूं कहना भुपिंदर सिंह जी उन्हां दे नाल बैठे सतनाम सिंह जी उमर जी मेरे तो 3 साल छोटे है पर उन बड़े सियाने मेरे तो मैं कहा 10 गुना ज़्यादा सियाने है तो ये भी अज काम करते अपने काम तो ही आए हैं। तो अमरजीत कौर जिहड़े मुस्करा रहे ने तुहाडे ते देख रहे हो ये भी काम करते आए है ना तो ये मेरे भरजाई जी लगते हैं उन्हां दे नाल बैठे मनदीप कौर मेरी सिस्टर है तो ये भी आए है तो ये भी अपने विचार आज दे करेंगे तो जिन्हां नूं पता है कि देयर इज ऑलवेज अ वूमन बिहाइंड अ सक्सेसफुल मैन आई डोंट नो इफ आई एम सक्सेसफुल तरनजीत कौर वंडरफुल वंडरफुल डॉक्टर साहब थैंक यू सो मच तुसी सानू अपने परिवार दे नाल अपने मित्रां दे नाल जो इत्थे कम्युनिटी दे विच आपां कह सकदे हां मूवर्स एंड शेकर्स हैगे उहनां दे नाल तुसी सानू इंट्रोड्यूस कराया एक बार फिर सारे नू स्वागत करदे हां। थैंक यू तरनजीत जी फॉर ऑलसो वेलकमिंग अस टू योर होम एंड तुसी साडा बहुत ख्याल रखदे हो हमेशा ते अज भी रख्या। बट डॉक्टर साहब अज मैं यू नो इस कम्युनिटी नू लैके कुछ इहो जी तुहाडे नाल गल करना चाहुंदी हां जो साडी इत्थे रहण वाले पंजाबियों नू सिखां नू लागू हुंदी है ते जो इस वेले अब्रॉड विच वसदे हुए पंजाबी है उहनां दा जिथे मन लग्या होया उस किसान मोर्चे दे विच ओह दिल्ली दी सरहदां ते उहदी वी गल करना चाहवांगी बिकॉज साडा एक NRI कम्यूनिटी होण दे नाते एक रोल आपां निभाना है इत्थे बैठे हुए जीता करदा आपां सारे उत्थे जाके मोर्चे विच अपना हिस्सा पाईए बट सारयां दा एक रोल हुंदा है। डॉक्टर साहब सब तो पहले तो मैं ये शुरू करना चाहूँगी तुहाडे ख्याल जो NRIs है वख वख दुनिया के वड्डे मुल्कां च बैठे हुए है कम उन्हां दे एस्टैबलिश्ड है कारोबारी है वड्डे वड्डे उन्हां दा की रोल होना चाहिए है इस किसान मोर्चे नूं लैके। बड़ी खुशी की गल है कि आप जी ने अज की वर्तमान में जी साडी किसान मोर्चे की इतनी वड्डी मूवमेंट चल रही है उस बारे आपने विचार दिते है विचार छेड़े है। मैनू लगता है कि जिहड़े किसान वीर है मैं अपनी लाइफ टाइम विच हुण मेरी भी उम्र 66 हो गई है मैं अपनी लाइफ टाइम विच इतना वड्डा मोर्चा वर्ल्ड विच कदाइयों नहीं देखा है। सब तो इंप्रेसिव गल है कि वॉल्यूम के हिसाब नाल लखां दी तादाद विच उत्थे साडे किसान वीर ते बीबियां ते बच्चे जिहड़े आ पंजाब छड़ के उत्थे बैठे आ हरियाणा दे लोग बैठे आ यूपी दे बैठे आ और वखरे वखरी जगह तो लोग आके बैठे आ ते इतना वड्डा मोर्चा तो आम तौर पर जोड़े मोर्चे मैं देखे है लगते हैं बड़े वायलेंट हो जाते हैं
इस मोर्चे में देखा कि वायलेंस नहीं होगा, किसी ने किसी की दुकान नहीं साड़ी है, कोई मकान नहीं साड़िया, किसी ने किसी को मारिया कुटिया नहीं है, किसी गड्डी का नुकसान नहीं किया है, बड़े शांति नाल वो लोग सारे बैठे है। तो नॉन वायलेंस हाई वॉल्यूम मोर्चा देख के लग रहा है कि वाकई इट्स मोटिवेटिंग इंटायर वर्ल्ड। जी बिल्कुल, एंड जो तुसी इंटायर वर्ल्ड की गल की है, दुनिया तक इस मोर्चे की जानकारी, यदि आवाज़ चुकन वाले भी ये NRIs हैं, जिस तरह सोशल मीडिया से या वक् वक् लोकल कम्यूनिटीज़ विच जो सजदे हुए मोर्चे है, उन्होंने भी मैं गल थोड़ी जी करना चाहती हूँ, बिकॉज बेकर्स फील्ड काफ़ी एक्टिव इस वेले इस काम को लैके काफ़ी लोग काम कर रहे हैं। बट यू नो वंस अगैन अमेरिका दे विच आप इतने वसते हैं, दिस इज़ ऑलसो आर होम, एंड इतने कुछ योजे इशूज़ है जो हूँ क्योंकि साड़ी कम्यूनिटी के इतने प्रेजेंस वध रही है, वो सानू भी अफेक्ट करते, नैगेटिवली इंपैक्ट करते, भावें तुसी शूटिंग्स का मसला लै लो, हूँ पिछले कुछ सालों के ही भावें वह विस्कॉन्सिन ओक क्रीक का गुरद्वारा हो जिते टारगेटेड अटैक होया सी साड़ी कौम के खिलाफ, या हूँ फेडेक्स के जो फैसिलिटी की शूटिंग सी जिते 8-9 जनों विचों 4 साड़ी कम्यूनिटी के सीगे, या हूँ रीसेंटली जो सैन होजे शूटिंग हुई है उत्थे भी 9 जनों विचों साड़ी कम्यूनिटी के मारे गए। इट्स ट्रैजिक इवेंट। इस चीज़ बारे में तुहाडे नाल पुछां दी, ऑफकोर्स सिंस यूर मेडिकल प्रोफेशनल, माड़ी मोटी कोविड लैके भी गल करांगे। डॉक्टर साहब, आई एम रियली लुकिंग फॉरवर्ड टू तुहाडे नाल भी गल करन दे लई, एंड ऑलसो टॉकिंग टू आर ऑडियंस। इत्थे सानू एक छोटी जी ब्रेक लई रुकना पै रहा है, तुसी कित्थे ना जाओ, गल इस तरह जारी रहेगी। बेकर्सफील्ड कैलिफोर्निया पहुंचे हम, मिलते हैं ब्रेक तो उस पार। ब्रेक तो बस आए दा स्वागत, तुसी वेख रहे हो प्रोग्राम अज दा मुद्दा, पहुंचे हम बेकर्सफील्ड कैलिफोर्निया डॉक्टर मनबीर सिंह जी दे कोल। एक बारी फिर डॉक्टर साहब प्रोग्राम दे विच स्वागत, तुहाडा भी ते साडी लाइव ऑडियंस दा भी। डॉक्टर साहब, इस प्रोग्राम दे विच इस लोकल कम्यूनिटी दा, खास करके कैलिफोर्निया या अमेरिका वसदे हुए सिखां दे आपां कुछ मुद्दियां नूं चुक रहे हां। लेट्स स्टार्ट विद जो इस मैं कहांगी साडी कम्यूनिटी इस वेले सब तो वड्डा मुद्दा, किसान मुद्दा, उस नूं लैके इत्थे बैठे हुए तुहाडी आप दी ऑर्गनाइजेशन अमेरिकन सिख काउंसिल कुछ चीज़ां ऑर्गनाइज़ कर रही है, तुसी काफ़ी इनफॉर्मेटिव सैशनज ऑर्गनाइज़ किए, मैं उन्होंने बारे पूछना चाहूँगी, अमेरिकन सिख काउंसिल की कर रही है इस मुद्दे नूं लैके? हाँ जी, अमेरिकन सिख काउंसिल जिहड़े कि गुरुद्वारे की अम्बरेला ऑर्गनाइजेशन हैगी, 70 तो उपर गुरुद्वारे और करीब 10 के करीब प्राइवेट संस्थावां इहदी मैंबर हैं, ते वो हमेशा बड़े सेंसिटिव होंदे कोई भी कम्यूनिटी इशू होवे ते, तो उन्होंने बहुत सारे इस तरह के काम किए अपने फार्मर मोर्चे को लैके। उन्होंने एक तो वीकली सेमिनार शुरू किए हैं जूम टीवी पर, उस लिंक भेज के तो किसी एक प्रोफेसर को बुला के किसान मोर्चे पर गल करते हैं, तो बड़ा अच्छा वो एजुकेशनल सैशन होता है एवरी सैटरडे दे डू इट। तुहाडा टाइम 3 बजे का, साडा 12 बजे का होंगे उस वेले, तो असं उन्होंने सुनने। इस तो अलावा उन्होंने जिदा तुम हाईवे 99 से देखो तो बिल बोर्ड लगे हुए हैं, तो दर 2 बिल बोर्ड जोड़े कि असं 6 महीने तक लगवा के रखे आ, दोनों बिल बोर्ड जोड़े आ किसान मोर्चे के बारे दसते हैं कि किसान मोर्चा की है, वो किसान के फोटो है, ट्रैक्टर के फोटो है, तो नाले जो ह्यूमन राइट वायलेशन की जी गल है वो तो लिखी हुई है, क्योंकि 99 हाईवे बड़ा चलता है, तो हर बंदा आंदा जाता उसको देखता है कि भाई की हो रहा है, उन्होंने कुछ ना कुछ जानकारी मिलती है, तो वो वैबसाइट भी दी हुई है क्योंकि वैबसाइट पर जाके डिटेल पता लगा सकते हैं। ये जड़े पोस्टर बने हैं मेरे हाथ पे जड़े आ सपोर्ट इंडियन फार्मर्स जी, ये पोस्टर असी बड़े अच्छे स्टीकर लगाए हैं हर एक कार के उपर, ये अमेरिकन सिख कौंसिल ने बना के भेजे सी, सो इस नाल की है कि जो अपनी कार के पिछे लगे होंगे है तो हर बंदा जरा पिछे कार चला रहा उन्होंने पता लगता है भी कुछ हो रहा है। बिल्कुल, तो असं यही चाहते हैं कि सारा पता लगे कि कुछ ना कुछ हो रहा है। तो किसान मोर्चे को लैके बहुत सारे इस तरह के इनिशिएटिव है जो कि अमेरिकन सिख कौंसिल ले रही है। यू नो, मैं इतने आई एम सो ग्लैड तुसी ये मेंशन किया, बिकॉज मैं एक माड़ा जिहा पॉइंट अपने व्यूअर्स नूं दसना चाहुंदी जो सानू मुल्क दे यू नो देश दे वख-वख थावां तो वेख रहे। कैलिफोर्निया दे विच तुसी गड्डी चला रहे हो हाईवे ते, या तुसी किसी नेबरहुड विच ड्राइव कर रहे हो, किसान मोर्चे दे झंडे, किसान मोर्चे दे स्टिकर तुहानू थां थां ते दिसदे आ, इस चीज़ नूं देख के सानू आप नूं बहुत गर्व महसूस हुंदा है। इत्थे दी लोकल कम्यूनिटी किन्नी एक्टिव हुई है, साडे लाइव ऑडियंस दे विच इहदा एक बहुत मैं कहूंगी वधिया एग्जाम्पल है। राजपाल सिंह संधू जी, मैं तुहाडे तों सुनना चाहुंदी, तुसी काफ़ी मतलब वड्डे लेवल ते इस मोर्चे दी आवाज़ चक रहे हो इत्थे कैलिफोर्निया दे विच, की कुछ तुसी कर रहे हो ते तुहाडे नाल जुड़े हुए इंडिविजुअल्स?
हाँ जी, वाहिगुरू जी का खालसा, वाहिगुरू जी की फतेह। असी जे किसान मोर्चे की जे गल करिए, जिहड़ा उत्थे दिल्ली दे विच सानू जिहड़े किसान लीडर ने, किसान जथेबंदियां ने, जिहड़ियां बड़े ही पुराने समय तो एक्टिव ने, तो बड़ा कुछ करदियां ने, तो पर सरकारां कुछ नहीं उन्हां नूं सुणदियां। तो अज की तरीक है जी, हुण पहलां तां जिवें सोचदे सीगे वी एक जट दा बोल है, उहदे विचों चिड़ी ने चुंझ भर ली। तो जट कहिंदा सीगा, किसान कहिंदा सी, कोई फर्क नहीं गा, कोई किसान नूं कोई फर्क नहीं सी पैंदा। पर जिहड़ा हुण अज की तरीक है, जिहड़ा मोदी सरकार है, BJP सरकार है, इन्हां ने हुण आण के उह ढेर नूं कह लो चक्कण की कोशिश ही कर ली है, चक ही लिया, कहिंदे वी सानूं फड़ा दिओ। इस करके हुण किसानां ने एक अमर कसे कसे हुए ने, उत्थे बैठे ने सारे वर्ल्ड दे किसान ही इस चीज़ के नाल लगे हुए ने, तो उत्थों दे तां हैगे हैगे ने इंडिया दे तां। तो मैं भी एक किसान हाँ निका जिहा, आपदे पिंड चों उठ के आया मैं, तो जदों मैं 10वीं पास कीती है, उस तो बाद मेरे फादर साहब ने मैनू किसानी की जिहड़ी डोर सी फड़ाती वी पुत्तरा तू संभाल आ उहदा कम जी। तो मैं संभालना शुरू किया, मैंने 4 साल जी पता लग गया भी जी गवर्नमेंटा दी चालां ने, जी MSP दी अजक आप गल कर रहे हैं भी ये सानू कुछ नहीं दिता जा रहा, भी मेरे सिर तक कर्जा चढ़ रहे जी। 4 सालों के उस बाद पता लगा भी बाहरले मुल्कों के किसानों की ज़्यादा सुनी जाती है, थोड़ी मेहनत वधिया मिलती है। मैं चलो बाहर का कोई सोचते हैं, आपकी मैं जमीन बै करके बच्चों इतने बाहरली कंट्री आया उस जमीन बचाने की खातर जी। तो अज वह मोदी सरकार है जी, BJP सरकार है, साड़ी जमीन वापस लेना चाहती भी हाँ भाई असी हड़प कर लिए, वड्डे अडानी बानी होर भी बड़े समरायदार लोग ने जिहड़े उहदे मगर पए होए ने, पर वो असी हरगिज नहीं होण देंगे, असी मरनों मर जाएंगे पर यह गल नहीं होण देंगे, भला असी वर्ल्ड दे विच बैठे हैं जी, तो भावें असी पंजाब च बैठे हैं, साडे स्टिल पंजाब दे नाल रूट्स जुड़े हुए ने, ਸਾਡੀਆਂ ਫੈਮਲੀਆਂ ਵੀ ਉੱਥੇ ਬੈਠੀਆਂ, ਸਾਡੀਆਂ ਜ਼ਮੀਨਾਂ ਵੀ, ਸਾਡੇ ਘਰ ਬਾਰ ਵੀ ਹੈ। ਰਾਜਪਾਲ ਜੀ, ਹਾਂਜੀ, ਤੁਸੀਂ ਉਹਨ ਰੂਟਸ ਨੂੰ ਲੈ ਕੇ ਇੱਥੇ ਕੈਲੀਫੋਰਨੀਆ, ਮਤਲਬ ਜਿਸ ਤਰ੍ਹਾਂ ਇਸ ਵੇਲੇ ਦਿੱਲੀ ਇਹ ਮੋਰਚਾ ਸੱਜ ਰਿਹਾ, ਤੁਸੀਂ ਇਹ ਕੈਲੀਫੋਰਨੀਆ ਸੇਮ ਚੀਜ਼ ਕਰ ਰਹੇ ਹੋ, ਕਿਸ ਕਿਸ ਥਾਂ 'ਤੇ ਤੁਸੀਂ ਇੱਥੇ ਮੋਰਚਾ ਜਮਾਇਆ? ਇਹ ਤਾਂ ਪਹਿਲੀ ਤਾਂ ਤੁਹਾਨੂੰ ਦੱਸਦੇ ਜੀ, ਸਾਡਾ ਇੱਥੇ ਮੋਰਚਾ ਲਾਏ ਨੂੰ ਆਲਮੋਸਟ 4-5 ਮਹੀਨੇ ਹੋ ਗਏ ਜੀ। ਅਤੇ ਪਹਿਲੇ ਵੀਰ ਜੀ ਸਿਮਰਨਜੀਤ ਸਿੰਘ ਇਹ ਬੈਠੇ, ਇਹ ਸਭ ਤੋਂ ਪਹਿਲੇ ਦਿਨ ਮੋਰਚੇ 'ਤੇ ਇਕੱਲੇ ਹੀ ਬੈਠੇ ਸੀ ਜੀ। ਉਦੋਂ ਬਾਅਦ ਫਿਰ ਹੌਲੀ ਹੌਲੀ ਜੁੜਦੇ ਜੁੜਦੇ ਮੈਨੂੰ ਵੀ ਪਤਾ ਲੱਗ ਗਿਆ, ਅਤੇ ਮੈਂ ਤਾਂ ਅੱਗੇ ਪਿੰਡ 'ਚ ਵੀ ਐਕਟਿਵ ਸੀਗਾ, ਇੱਥੇ ਮੈਨੂੰ ਪਤਾ ਲੱਗਾ ਵੀ ਇਉਂ ਕਰਕੇ ਭਾਈ ਵੀ ਇੱਥੇ ਮੋਰਚੇ 'ਤੇ ਬੈਠੇ, ਤਾਂ ਫਿਰ ਮੈਂ ਤਾਂ ਉਹਦੇ ਜੇ ਕਿਤੇ ਮੈਂ ਘੰਟਾ ਲੇਟ ਹੋ ਜਾਣਾ ਤਾਂ ਮੈਨੂੰ ਇਉਂ ਲੱਗਣਾ ਵੀ ਯਾਰ ਮੈਂ ਇੱਥੋਂ ਪਤਾ ਨਹੀਂ ਕੀ ਖੋ ਗਿਆ ਮੇਰਾ, ਅੱਜ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਨੁਕਸਾਨ ਕਰ ਲਿਆ ਉਹਦਾ। ਉਸ ਦਿਨ ਤਾਂ ਫਿਰ ਮੋਰਚਾ ਹੁਣ ਵੱਧਦਾ ਹੀ ਚੜ੍ਹਦੇ ਕਲਾਂ ਦੇ ਵਿੱਚ ਹੁੰਦਾ ਜਾਂਦਾ। ਕਿੰਨੇ ਸ਼ਹਿਰਾਂ ਦੇ ਵਿੱਚ ਤੁਸੀਂ ਮੋਰਚਾ ਜਮਾਇਆ, ਕੈਲੀਫੋਰਨੀਆ ਦੀ ਅਗਰ ਆਪਾਂ ਗੱਲ ਕਰ ਲਈਏ? ਹਾਂਜੀ, ਦੱਸਦੇ ਹਾਂ ਜੀ ਤੁਹਾਨੂੰ ਸਾਰਾ, ਤੁਹਾਨੂੰ ਡਿਟੇਲ 'ਚ ਦੱਸਾਂਗੇ ਅਸੀਂ ਹਰ ਇੱਕ ਚੀਜ਼। ਫਿਰ ਉਸ ਤੋਂ ਬਾਅਦ ਡਾਕਟਰ ਸਾਹਿਬ ਵੀ ਸਾਡੇ ਨਾਲ ਜੁੜ ਗਏ, ਇਹ ਆਏ ਅਤੇ ਹੁਣ ਪਿੱਛੇ 2 ਵੀਕਾਂ ਬਾਅਦ ਦੇ ਵਿੱਚ ਇਹਨਾਂ ਨੇ ਸਾਨੂੰ ਪੁੱਛਿਆ ਵੀ ਡਾਕਟਰ ਸਾਹਿਬ ਕਹਿੰਦੇ ਆ ਵੀ ਰਾਜਪਾਲ ਕਿਵੇਂ ਕੋਈ ਗੱਲ ਬਣੂ, ਮੈਂ ਕਿਹਾ ਹਾਂਜੀ ਬਣੂਗੀ, ਜ਼ਰੂਰ ਬਣੂਗੀ, ਬਣਨੀ ਪੈਣੀ ਹੈ ਮੋਦੀ ਨੂੰ, ਹੋਰ ਉਹਦੇ ਕੋਲ ਚੁਆਇਸ ਕੋਈ ਨਹੀਂ BJP ਕੋਲ। ਕਹਿੰਦੇ ਜੀ ਕਿਵੇਂ ਬਣੂ, ਮੈਂ ਕਿਹਾ ਜੀ ਹੁਣ ਤਾਂ ਆਪਾਂ ਨੂੰ ਘਰ ਘਰ ਮੋਰਚਾ ਲਾਉਣਾ ਪੈਣਾ ਜੀ। ਫਿਰ ਇਹ ਕਹਿੰਦੇ ਵੀ ਮੇਰੇ ਅੱਜ ਬਿੰਡੀ ਪਾ ਦਿਓ ਇਸ ਚੀਜ਼ ਦੀ, ਅੱਜ ਘਰ ਦਾ ਮੋਰਚਾ ਇੱਥੋਂ ਸ਼ੁਰੂ ਹੋ ਗਿਆ ਜੀ। ਦੇਖੋ ਜੀ, ਇਹ ਕਹਿੰਦੇ ਵੀ ਮੈਂ ਬੰਦੇ ਸਾਰਿਆਂ ਨੂੰ ਸਾਧਕਾਂ, ਤੁਹਾਡੇ ਬਹੁਤ ਧੰਨਵਾਦ ਜਸ ਪੰਜਾਬੀ ਦਾ, ਅਤੇ ਤੁਸੀਂ ਆਣ ਕੇ ਹੁਣ ਕਵਰੇਜ ਕੀਤੀ ਹੈ, ਤੁਹਾਡੇ ਅਸੀਂ ਬੜੇ ਰਿਣੀ ਹੈ, ਬਹੁਤ ਵਧੀਆ, ਅਤੇ ਤੁਹਾਡਾ ਵੀ ਹੱਕ ਬਣਦਾ ਇਸ ਚੀਜ਼ ਦਾ, ਯਾਨੀ ਕਿ ਤੁਸੀਂ ਸਾਰੇ ਵਰਲਡ ਦੇ ਵਿੱਚ ਇਸ ਚੀਜ਼ ਦੀ ਆਵਾਜ਼ ਫੈਲਾਓ, ਦੱਸੋ ਦੁਨੀਆ ਨੂੰ। ਅਤੇ ਉਸ ਤੋਂ ਬਾਅਦ ਹੁਣ ਅਜੇ ਇੱਥੇ ਮੋਰਚਾ ਘਰ ਘਰ ਲੱਗਣ ਵਾਲਾ ਹੋ ਗਿਆ, ਸ਼ੁਰੂ ਹੋ ਗਿਆ ਕੰਮ, ਇਹਦੀ ਸਾਨੂੰ ਬੜੀ ਖੁਸ਼ੀ ਹੈ। ਅਸੀਂ ਉਹਨਾਂ ਮੋਰਚੇ ਬੜੇ ਆਪਣੇ, ਮੇਰੇ ਇੱਕ ਪੇਂਡੂ ਨੇ ਡਾਕਟਰ ਮਾਰਵਾ ਹੈ ਆਪਣਾ, ਇੱਥੇ ਮੇਲਾ ਰਹਿੰਦੇ, ਉੱਥੇ ਅਸੀਂ ਉਹਨਾਂ ਕੋਲੋਂ ਜਾਂਦੇ ਮਿਲਦੇ ਕਰਦੇ ਰਹਿੰਦੇ ਜਾਂਦੇ। ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਹੈ ਕੋਟਕਪੁਰੇ ਤੋਂ, ਉਹ ਵੀ ਮੇਰੇ ਜੀਜ਼ ਨੇ, ਬੜੀ ਮਿੱਤਰ ਪਿਆਰੇ, ਅਸੀਂ ਉਹਨਾਂ ਤੋਂ ਹੀ ਆਪਣਾ ਪੜ੍ਹੇ ਲਿਖੇ ਹੈ, ਗੇਮਾਂ ਸਿੱਖੀਆਂ ਉਹਨਾਂ ਤੋਂ ਹੀ ਜੀ। ਅਸੀਂ ਜਾ ਕੇ ਉੱਥੇ ਮੋਰਚਾ ਲਾ ਕੇ ਮੇਲਾ ਵੀ ਬੀਜ ਦਿੱਤੇ। ਅੱਛਾ ਜੀ, ਡਾਕਟਰ ਸਾਹਿਬ ਵੀ ਕਹਿੰਦੇ ਵੀ ਸਾਡੇ ਬਣਾਓ, ਆਹ ਮੁੰਡੇ ਉਹਨੇ ਨਾਲ ਭੇਜੇ ਆਪਦੇ ਵੀ ਚਲੋ ਭਾਈ ਇੱਥੇ ਮੋਰਚਾ ਲਓ, ਮੇਲਾ ਵੀ ਬੀਜ ਤੇ, ਮੇਲਾ ਵੀ ਪੀਰ ਤੇ ਜੀ। ਉਸ ਤੋਂ ਬਾਅਦ ਅਸੀਂ ਸੈਂਟਾ ਮੋਨਿਕਾ ਬੀਚ 'ਤੇ ਮੋਰਚਾ ਲਾ ਕੇ ਆਏ, ਉੱਥੇ ਗੋਰਿਆਂ ਨੇ ਬੜਾ ਸਾਥ ਦਾ ਪੁੱਛਿਆ ਵੀ ਭਾਈ ਕਿਸ ਤਰ੍ਹਾਂ ਆਣ ਕੇ ਪਿਕਚਰਾਂ ਖਿੱਚਦੇ ਆ, ਨਾਲ ਤੁਹਾਡੇ ਕਿਸ ਤਰ੍ਹਾਂ ਆਣ ਕੇ ਗੋਰੇ ਜਿਹੜੇ ਦਿੱਲੀ ਦੇ ਵਿੱਚ ਰਹਿ ਕੇ ਆਏ ਅਤੇ ਉਹਨਾਂ ਨੂੰ ਪਤਾ ਸਿੱਖ ਕਲਚਰ ਦਾ, ਸਿੱਖ ਧਰਮ ਦਾ, ਪੰਜਾਬੀ ਕਲਚਰ ਦਾ, ਉਹਨਾਂ ਨੂੰ ਪਤਾ, ਉਹਨਾਂ ਨੇ ਦੱਸਿਆ ਵੀ ਆਪ ਆਲਰੇਡੀ, ਅਸੀਂ ਉਹਨਾਂ ਨੂੰ ਕੋਈ ਸਪੈਸ਼ਲ ਨਹੀਂ ਪੁੱਛਿਆ, ਆਹ ਭੱਜ ਕੇ ਆਏ ਵੀ ਆਹ ਕੌਣ ਬੰਦੇ ਆਏ ਨੇ, ਸਿੱਖ ਆ ਗਏ ਨੇ ਅਤੇ ਭਾਈ ਅਸ ਤਾਂ ਕਾਹਦੇ ਕਿਵੇਂ ਮੋਰਚਾ ਲਾਇਆ ਜੀ। ਉਸ ਤੋਂ ਬਾਅਦ ਜਸਵੰਤ ਸਿੰਘ ਖਾਲੜਾ ਪਾਰਕ ਹੈ ਇੱਥੇ ਫਰਿਜਨੋ ਦੇ ਵਿੱਚ, ਜਸਵੰਤ ਸਿੰਘ ਖਾਲੜਾ ਜੀ ਨੇ ਆਪਦੀ ਸਾਰੀ ਜ਼ਿੰਦਗੀ
एक ह्यूमन राइट्स वास्ते कुर्बान करती जिदे वास्ते आपां मोर्चा इत्थे लाया होया किसानां दा, जिहड़े किसानां नूं कह रहे भी तुसीं आपदा मूँह बंद कर दिओ, थोड़ा अपना कुछ मर्जी हो जाए तुसीं आपदे चलो जां तां जेलां जाओ जां मूँह बंद करके बैठ जाओ, पर असीं उह नहीं करन देणा। असीं इस चीज़ दे गवर्नमेंट दे पूरे खिलाफ़ हैं ते गवर्नमेंट नूं बेनती भी करदे हां इस चीज़ की भी ये बिल वापस लवे ते चंगे MSP आ जिहड़ियां चीज़ां करके असीं इत्थे दुनिया कह रही हुण गवर्नमेंट एक पासे अपनी कैप्टन सरकार कह रही भी लोग बाहर नूं जा रहे हैं, बाहर नूं तो उन्होंने जाना जो तुसीं कुछ दे नहीं रहे, बाहर जाणगे होर की करनगे, उन्हां कोल चॉइस ही कोई नहीं है जी जी जी, उन्हां नूं बाहरले मुल्कां जाना पैंदा। इस करके असीं उन्हां नूं बेनती करते हैं भी वधिया तो वधिया कोई ला लैके आउण, किसानां वास्ते लैके आउण, मजदूरां वास्ते लैके आउण। कित्थे मजदूर 8 घंटे काम करदा जी, हुण कहिंदे 12 घंटिआं दा नवां ला लैंदा उन्हां नूं, 12 घंटे दा काम करके तुसीं आपदी फैमिली दे नाल ही नहीं रह सकदे, ਤੁਸੀਂ ਕਿਵੇਂ ਰਹੋਗੇ, ਤੁਹਾਨੂੰ ਨਾ ਸੌਣ ਨੂੰ ਮਿਲਦਾ ਨਾ ਹੋ ਕੁਝ। ਆਮ ਸੋ ਗਲੈਡ ਰਾਜਪਾਲ ਜੀ ਤੁਸੀਂ ਇਹ ਸਾਰੀ ਚੀਜ਼ਾਂ ਨੂੰ ਛੱਡਿਆ, ਬਿਕੋਜ਼ ਇਹ ਜੋ ਮੋਰਚਾ ਹੈ ਬਿੱਲਾਂ ਨੂੰ ਲੈ ਕੇ ਇਹ ਤਾਂ ਸਿਰਫ ਇੱਕ ਕਦਮ ਆ, ਜਦੋਂ ਕਿਸਾਨੀ ਮੁੱਦੇ ਦੀ ਗੱਲ ਆਉਂਦੀ ਹੈ ਉਹ ਕਿੰਨਾ ਡੂੰਘਾ ਇੱਕ ਟੋਪਿਕ ਹੈ, ਉਹਦੇ ਬਾਰੇ ਮੈਂ ਪੁੱਛਣਾ ਚਾਹੁੰਦੀ ਹਾਂ। ਗੈਸਟ ਦੇ ਵੱਖ ਵੱਖ ਵਿਚਾਰ ਹਨ, ਮੈਂ ਸਾਰਿਆਂ ਤੋਂ ਸੁਣਨਾ ਚਾਹੁੰਦੀ ਹਾਂ। ਇੱਕ ਹੋਰ ਛੋਟੇ ਜਿਹੇ ਵੱਖ ਵੇਲੇ ਇੱਥੇ ਰੁਕਦੇ ਹਾਂ, ਤੁਸੀਂ ਕਿਤੇ ਨਾ ਜਾਓ, ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਹਾਂ, ਪਹੁੰਚੇ ਹਾਂ ਬੇਕਰਸਫੀਲਡ ਕੈਲੀਫੋਰਨੀਆ। ਡਾਕਟਰ ਮਨਬੀਰ ਸਿੰਘ ਜੀ ਸਾਡੇ ਹੋਸਟ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ, ਸਾਨੂੰ ਇੱਥੇ ਹੋਸਟ ਕੀਤਾ, ਥੈਂਕ ਯੂ ਸੋ ਮੱਚ ਤੁਹਾਡਾ ਅਤੇ ਤੁਹਾਡੇ ਪਰਿਵਾਰ ਦਾ। ਡਾਕਟਰ ਸਾਹਿਬ, ਇੱਥੇ ਸਾਡੇ ਨਾਲ ਲਾਈਵ ਆਡੀਅੰਸ ਜੁੜੀ ਹੈ, ਇਸ ਕਮਿਊਨਿਟੀ ਦੇ ਕੀ ਮਸਲੇ ਹਨ ਅਤੇ ਜੋ ਸਾਡੀ ਕਮਿਊਨਿਟੀ ਦੀ ਵਰਲਡ ਵਾਈਡ ਸਭ ਤੋਂ ਵੱਡਾ ਮਸਲਾ ਹੈ ਉਹਦੀ ਗੱਲ ਦੇ ਨਾਲ ਆਪਾਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈ। ਰਾਜਪਾਲ ਸਿੰਘ ਸੰਧੂ ਜੀ ਨੇ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਇੱਥੇ ਕੈਲੀਫੋਰਨੀਆ ਦੇ ਵਿੱਚ ਵੱਖ ਵੱਖ ਥਾਵਾਂ 'ਤੇ ਮੋਰਚਾ ਸਾਜਿਆ, ਅੱਜ ਤੁਹਾਡੇ ਇੱਥੇ ਮੋਰਚਾ ਲੱਗਿਆ ਹੋਇਆ, ਉਹਦੇ ਬਾਰੇ ਵੀ ਸਾਨੂੰ ਦੱਸਿਆ, ਯੂਨੋ ਥੈਂਕ ਯੂ ਫੋਰ ਦੈਟ। ਬਟ ਹੁਣ ਯੂਨੋ ਮੈਂ ਥੋੜ੍ਹੀ ਜਿਹੀ ਸੁਣਨਾ ਚਾਹੁੰਦੀ ਹਾਂ ਸਿਮਰਨਜੀਤ ਸਿੰਘ ਦਿਓਲ ਜੀ ਤੋਂ। ਲਾਈਕ ਯੂ ਸੈਡ, ਇਲੈਕਟ੍ਰੀਕਲ ਇੰਜੀਨੀਅਰ, 20 ਤੋਂ ਵੱਧ ਸਾਲ ਤੁਸੀਂ ਇਸ ਕਰੀਅਰ ਦੇ ਵਿੱਚ ਪ੍ਰੋਫੈਸ਼ਨਲੀ ਲਗਾਏ ਅਤੇ ਹੁਣ ਤੁਸੀਂ ਰੀਸਰਚ ਐਂਡ ਸਟੱਡੀਜ਼ ਕਰ ਰਹੇ ਹੋ ਇਸ ਮੁੱਦੇ ਨੂੰ ਲੈ ਕੇ। ਸਿਮਰਨਜੀਤ ਸਿੰਘ ਜੀ, ਤੁਹਾਡੇ ਖਿਆਲ 'ਚ ਇਹ ਬਿੱਲਾਂ ਦੇ ਨਾਲ ਗੱਲ ਮੁੱਕ ਜਾਣੀ ਹੈ ਜਾਂ ਜੋ ਇਹ ਮੁੱਦਾ ਹੈ ਇਹ ਮਤਲਬ ਉਸ ਤੋਂ ਬਹੁਤ ਡੀਪਰ ਹੈਗਾ, ਤੁਹਾਡਾ ਕੀ ਖਿਆਲ ਹੈ? ਹਾਂਜੀ ਸ਼ਮਿਤਾ ਜੀ, ਵੀ ਨੀਡ ਟੂ ਸੀ ਇਹ ਜਿਹੜੀ ਪਿਕਚਰ ਆ, ਵੀ ਨੀਡ ਟੂ ਸੀ ਇਟ ਫਰੋਮ ਦਾ ਹਾਈ ਲੈਵਲ ਟੂ ਅੰਡਰਸਟੈਂਡ ਦਾ ਹੋਲ ਬਿਗ ਪਿਕਚਰ। ਇਹਦੇ ਵਿੱਚ ਕੀ ਆ ਕਿ ਜਿਹੜੀ ਇਹ ਕਿਸਾਨੀ ਦੇ ਮੁੱਦੇ ਨੇ ਇਹ, ਕਿਉਂਕਿ ਇਹ ਉਸ ਪਜ਼ਲ ਦਾ ਇੱਕ ਹਿੱਸਾ ਨੇ। ਜੇ ਆਪਾਂ ਡੂੰਘਾਈ ਨਾਲ ਦੇਖਦੇ ਹਾਂ ਤਾਂ ਜਿਹੜੀ ਵਰਲਡ ਪਾਵਰਸ ਨੇ ਉਹਨਾਂ ਨੇ ਹੁਣ ਤੱਕ ਉਹਨਾਂ ਨੇ ਪਿੱਛੇ ਦੇਖਿਆ ਕਿ ਇਫ ਵੀ ਲੁੱਕ ਇਨ ਟੂ ਦਾ ਪਾਸਟ, ਕਿ ਇਹਨਾਂ ਨੇ ਸੋਚ ਲਿਆ, ਸਮਝ ਲਿਆ ਸੀ ਕਿ ਜਿਹੜਾ ਵੀ ਕੋਈ ਤੇਲ ਦੇ ਉੱਤੇ ਕਬਜ਼ਾ ਕਰੂਗਾ ਸੋ ਉਹਦਾ ਦੁਨੀਆ 'ਤੇ ਵੀ ਕਬਜ਼ਾ ਹੋਊਗਾ। ਪਰ ਹੁਣ ਕੀ ਹੋ ਰਿਹਾ ਕਿ ਹੁਣ ਜਿਹੜੀ ਦੁਨੀਆ ਦੀ ਨਿਰਭਰਤਾ ਵਾ ਓਇਲ ਤੋਂ ਉਹ ਘੱਟ ਰਹੀ ਆ, ਕਿਉਂਕਿ ਰਿਨਿਊਬਲ ਰੀਸੋਰਸਿਸ ਆਫ ਐਨਰਜੀ ਆ ਗਏ ਨੇ। ਸੋ ਇਹਨਾਂ ਨੇ ਦੁਨੀਆ ਨੂੰ ਹੁਣ ਕੰਟਰੋਲ ਕਰਨ ਦੇ ਲਈ ਸੋਚਿਆ, ਕਿਉਂਕਿ ਇਹ ਕੰਟਰੀ ਜਿਹੜੇ ਨੇ ਇਹ ਅੱਜ ਤੋਂ 50 ਸਾਲ ਐਡਵਾਂਸ ਵਿੱਚ ਸੋਚਦੇ ਨੇ। ਸੋ ਇਹਨਾਂ ਨੇ ਦੇਖਿਆ ਕਿ ਜਿਹੜਾ ਹਿਊਮਨ ਆ ਉਹ ਨਾ ਤਾਂ ਆਪਣਾ ਏਅਰ ਦੇ ਬਿਨਾਂ ਰਹਿ ਸਕਦਾ, ਨਾ ਵਾਟਰ ਦੇ ਬਿਨਾਂ ਅਤੇ ਨਾ ਹੀ ਫੂਡ ਦੇ ਬਿਨਾਂ। ਸੋ ਰੱਬ ਦੀ ਐਸੀ ਕੁਦਰਤ ਆ ਕਿ ਹਵਾ ਦੇ ਉੱਤੇ ਤਾਂ ਕੋਈ ਕੰਟਰੋਲ ਕਰ ਨਹੀਂ ਸਕਦਾ, ਸੋ ਪਾਣੀ ਅਤੇ ਆਪਣਾ ਫੂਡ ਗ੍ਰੇਨ ਦੇ ਉੱਤੇ ਇਹ ਕਬਜ਼ੇ ਦੀ ਜਿਹੜੀ ਸਾਰੀ ਸਾਜਿਸ਼ ਆ ਇਹ ਰਚੀ ਗਈ ਆ। ਅਗਰ ਆਪਾਂ ਦੇਖਦੇ ਹਾਂ ਕਿ ਕਿਸਾਨੀ ਮੁੱਦੇ ਤੋਂ ਪਹਿਲਾਂ ਇਹ ਕਿਸਾਨੀ ਲਾਸ ਜਿਹੜੇ ਨੇ ਇਹਨਾਂ ਨੂੰ ਲਿਆਉਣ ਤੋਂ ਪਹਿਲਾਂ ਫੇਸਬੁੱਕ, ਐਮਾਜ਼ੋਨ, ਗੂਗਲ ਜਿਹੜੀਆਂ ਕਿ US ਦੀਆਂ ਵੱਡੀਆਂ ਕੰਪਨੀਜ਼ ਨੇ ਇਹਨਾਂ ਨੇ ਹੈਵੀ ਇਨਵੈਸਟਮੈਂਟ ਕੀਤੀ ਸੀ ਅਡਾਨੀਆਂ ਅਤੇ ਅੰਬਾਨੀਆਂ ਦੀਆਂ ਕੰਪਨੀਆਂ ਦੇ ਵਿੱਚ। ਸੋ ਇਹ ਜਿਹੜਾ ਇਹ ਸਾਰੀ ਜਿਹੜੀ ਪਿਕਚਰ ਆ ਇਹ ਇੱਦਾਂ ਕਲੀਅਰ ਹੁੰਦੀ ਆ। ਅਤੇ ਦੂਸਰੀ ਗੱਲ ਆ ਕਿ ਜੇ ਆਪਾਂ ਦੇਖਦੇ ਹਾਂ ਕਿ ਜਿਹੜੇ ਮਿਡਲ ਈਸਟ ਦੇ ਕੰਟਰੀ ਸੀਗੇ ਉਹਨਾਂ ਨੇ ਓਇਲ ਦੇ ਕਰਕੇ ਆਪਣੀ ਜ਼ਿੰਦਗੀ ਜਿਹੜੀ ਆ ਬੜੀ ਐਸ਼ੋ ਆਰਾਮ ਵਾਲੀ ਬਤੀਤ ਕੀਤੀ ਆ। ਸੋ ਮੈਂ ਇਹ ਅਰਜ ਕਰਦਾ ਵਾਂ ਕਿ ਜਿਹੜੇ ਸਾਡੇ ਕਿਸਾਨ ਨੇ ਇਹਨਾਂ ਨੂੰ ਹੁਣ ਸਾਨੂੰ ਸਪੋਰਟ ਕਰਨਾ ਚਾਹੀਦਾ, ਸਾਨੂੰ ਸਮਝਾਉਣਾ ਵੀ ਚਾਹੀਦਾ ਕਿ ਨਾ ਤਾਂ ਇਹ ਲਾਸ ਜਿਹੜੇ ਨੇ ਇਹ ਪੈਸ ਹੋਣੇ ਚਾਹੀਦੇ ਨੇ, ਪਲੱਸ ਕਿਉਂਕਿ ਇਹ ਪਾਣੀਆਂ ਦੇ ਉੱਤੇ ਕਬਜ਼ੇ ਦੀ ਲੜਾਈ ਆ ਅਤੇ ਸਾਨੂੰ ਜਿਹੜਾ ਇਹ ਦੱਸਣਾ ਪੈਣਾ ਆਪਣੇ ਕਿਸਾਨਾਂ ਨੂੰ ਕਿ ਇਹ ਜ਼ਮੀਨ ਜਿਹੜੀ ਆ ਇਹ ਕਿਸੇ ਹਾਲਤ ਵਿੱਚ ਵੀ ਇਹ ਸਾਨੂੰ ਗਵਾਉਣੀ ਨਹੀਂ ਚਾਹੀਦੀ, ਕਿਉਂਕਿ ਇਹ ਜ਼ਮੀਨ ਬਹੁਤ ਕੀਮਤੀ ਜ਼ਮੀਨ ਆ। ਅਤੇ ਇਹ ਕਿਉਂਕਿ ਜਿਹੜਾ ਹਿਮਾਲਿਆ ਦਾ ਜਿਹੜਾ ਇਹ ਥੱਲੇ ਵਾਲਾ ਹਿੱਸਾ ਜਿਹਦੇ ਵਿੱਚ ਕਿ ਪੰਜਾਬ, ਹਰਿਆਣਾ, UP ਅਤੇ ਬਿਹਾਰ ਆਉਂਦਾ, ਇਹ ਬਹੁਤ ਫਰਟਾਈਲ ਲੈਂਡ ਆ।
ਇੱਥੋਂ ਆਲਮੋਸਟ 80% ਜਿਹੜਾ ਫੂਡ ਗ੍ਰੇਨ ਆ ਵਰਲਡ ਦਾ ਇੱਥੋਂ ਹੀ ਪ੍ਰੋਡਿਊਸ ਹੁੰਦਾ ਅਤੇ ਪਾਣੀ ਦੀ ਤਾਂ ਬਹੁਤ ਅਬੰਡੈਂਸ ਆ ਇੱਥੋਂ ਜਿਹੜੇ ਹਿਮਾਲਿਆ ਦੇ ਵਿੱਚੋਂ ਜਿਹੜੇ ਜਿਹੜੇ ਦਰਿਆ ਨਿਕਲਦੇ ਨੇ ਸੋ ਇਹ ਆਪਾਂ ਨੂੰ ਸਮਝਣਾ ਪੈਣਾ ਕਿ ਜਿਹੜੇ ਸਾਡੇ ਪੰਜਾਬ ਦੇ ਅਤੇ ਜਾਂ ਇਹਨਾਂ ਸਟੇਟਾਂ ਦੇ ਜਿਹੜੇ ਲੋਕ ਨੇ ਦੇ ਆਰ ਸਿਟਿੰਗ ਔਨ ਦ ਗੋਲਡ ਮਾਈਨ ਜੇ ਆਉਣ ਵਾਲੇ ਫਿਊਚਰ ਦੇ ਵਿੱਚ ਇਹ ਜਿਹੜੀ ਜ਼ਮੀਨ ਆ ਇਹ ਇੰਚ ਇੰਚ ਕਰਕੇ ਵਿਕਣੀ ਆ ਬਿਕੋਜ਼ ਵੀ ਆਰ ਸਿਟਿੰਗ ਔਨ ਜਿਹੜੇ ਪਾਣੀ ਆ ਅਤੇ ਜਿਹੜਾ ਫੂਡ ਗ੍ਰੇਨ ਆ ਇਹ ਅਸੀਂ ਫਰਟਾਈਲ ਲੈਂਡ ਦੇ ਉੱਤੇ ਬੈਠੇ ਹਾਂ ਇਹ ਫਿਊਚਰ ਦਾ ਜਿਹੜਾ ਹੈਗਾ ਇਹ ਦਿਸ ਇਜ਼ ਅ ਫਿਊਚਰ ਸੋ ਇਸੇ ਕਰਕੇ ਜਿਵੇਂ ਰਾਜਪਾਲ ਨੇ ਦੱਸਿਆ ਕਿ ਅਸੀਂ ਵੀ ਆਪਣਾ ਇੱਥੇ ਬੇਕਰਸਫੀਲਡ ਦੇ ਵਿੱਚ ਵੀ ਅਸੀਂ ਕਿਸਾਨਾਂ ਨੂੰ ਸਿਰਫ ਇਹ ਦੱਸਣ ਲਈ ਕਿ ਅਸੀਂ ਵੀ ਤੁਹਾਡੇ ਨਾਲ ਇਸ ਦੇ ਵਿੱਚ ਸ਼ਰੀਕ ਹਾਂ ਅਤੇ ਅਸੀਂ ਵੀ ਹਾਂ ਦਾ ਨਾਰਾ ਮਾਰ ਰਹੇ ਹਾਂ ਤੁਹਾਡੇ ਨਾਲ ਅਤੇ ਇੱਥੋਂ ਬੈਠ ਕੇ ਅਸੀਂ ਜੋ ਕਰ ਸਕਦੇ ਹਾਂ ਅਸੀਂ ਕਿਸਾਨਾਂ ਦੇ ਲਈ ਉਹ ਕਰ ਰਹੇ ਹਾਂ Absolutely. And ਉਹ ਜੋ ਪੂਰਾ ਮਤਲਬ ਜੀਓਗ੍ਰਾਫਿਕਲ ਨੈਕਸਿਸ ਬਣ ਰਿਹਾ ਇੰਡੀਆ ਦੀ ਅਲਾਇੰਸ ਭਾਵੇਂ ਯੂਨਾਈਟਿਡ ਸਟੇਟਸ ਦੇ ਨਾਲ ਹੋਏ ਭਾਵੇਂ ਉੱਥੇ ਦੇ ਰੀਜਨਲ ਪਾਵਰਸ ਦੇ ਨਾਲ ਹੋਏ ਬਟ ਇਹਦੇ ਵਿੱਚ ਕਿਸਾਨੀ ਮੁੱਦਾ ਜਾਂ ਕਿਸਾਨ ਆਪਾਂ ਕਹਿ ਰਹੇ ਹਾਂ ਇਸ ਵੇਲੇ ਪਿਸ ਰਿਹਾ ਸੋ ਦਿਸ ਇਜ਼ ਮੋਰ ਦੈਨ ਆਮ ਸੋ ਗਲੈਡ ਤੁਸੀਂ ਇਸ ਚੀਜ਼ ਨੂੰ ਛੇੜਿਆ ਐਂਡ ਜੋ ਇਹ ਐਂਗਲ ਹੈਗਾ ਕਿ ਜੋ ਇੱਥੇ ਦੀ ਅਮੈਰੀਕਨ ਟੈਕਨੋਲੋਜੀ ਕੰਪਨੀਜ਼ ਹੈਗੀ ਉਹਨਾਂ ਦਾ ਕੀ ਰੋਲ ਬਣਦਾ ਅੱਜ ਸਾਨੂੰ ਸੁਣਨ ਨੂੰ ਮਿਲਦਾ ਹੈ ਕਿ ਟਵਿੱਟਰ ਨੇ ਕਿਸਾਨ ਮੋਰਚੇ ਦੇ ਅਗਵਾ ਸਪੋਰਟਰ ਦੇ ਅਕਾਊਂਟਸ ਨੂੰ ਬੰਦ ਕਰਤਾ ਜਾਂ ਉਹਨਾਂ ਨੂੰ ਸਸਪੈਂਡ ਕਰਤਾ ਇਹ ਤਾਂ ਚੀਜ਼ ਆਪਾਂ ਗੱਲ ਹੀ ਨਹੀਂ ਕਰ ਰਹੇ ਇਸ ਵੇਲੇ ਇੱਕ ਡੀਪ ਲੈਵਲ 'ਤੇ ਕਿ ਕਿਸ ਟੈਕ ਲੈਵਲ ਟੈਕ ਕੰਪਨੀਜ਼ ਦਾ ਕੀ ਇਹਦੇ ਵਿੱਚ ਇਨਵੋਲਵਮੈਂਟ ਹੈ ਮੈਂ ਚਾਹਾਂਗੀ ਸਤਬੀਰ ਸਿੰਘ ਜੀ ਤੁਹਾਡੇ ਤੋਂ ਵੀ ਤੁਸੀਂ ਵੀ ਥੋੜ੍ਹੇ ਸਾਨੂੰ ਵਿਚਾਰ ਦੱਸੋ ਬਿਕੋਜ਼ ਇਹ ਜੋ ਮੁੱਦਾ ਹੈ ਇਹ ਨਾ ਕਿ ਸਿਰਫ ਬਿੱਲਾਂ ਦਾ ਅਤੇ ਮੋਰਚੇ ਦਾ ਨਾ ਕਿ ਸਿਰਫ ਜੋ ਜੀਓ ਪੋਲੀਟੀਕਲ ਰਿਐਲਿਟੀਜ਼ ਉਸ ਰੀਜਨ ਦੇ ਵਿੱਚ ਜਾਂ ਇਕਨੋਮਿਕਲ ਰਿਐਲਿਟੀਜ਼ ਹੈਗੀਆਂ ਉਹਨਾਂ ਦਾ ਹੈਗਾ ਇਹ ਇੱਕ ਐਜੂਕੇਸ਼ਨ ਦਾ ਵੀ ਮੁੱਦਾ ਹੈ ਤੁਸੀਂ ਸਾਨੂੰ ਐਜੂਕੇਸ਼ਨ ਬਾਰੇ ਥੋੜ੍ਹਾ ਪਹਿਲੇ ਦੱਸ ਰਹੇ ਸੀ ਖਾਸ ਕਰਕੇ ਪੰਜਾਬ ਦੇ ਵਿੱਚ ਸੁਪੀਰ ਜੀ ਮੈਂ ਰਿਕੁਐਸਟ ਕਰਾਂਗੀ ਤੁਸੀਂ ਮਾਈਕ ਫੜ ਕੇ ਤੁਸੀਂ ਦੱਸੋ ਕਿ ਅਗਰ ਤੁਸੀਂ ਇੱਥੇ ਇੱਕ ਜੋੜ ਬਣਾਉਣਾ ਹੋਏ ਐਜੂਕੇਸ਼ਨ ਦਾ ਪੰਜਾਬ ਦੇ ਵਿੱਚ ਅਤੇ ਇਸ ਮੁੱਦੇ ਦਾ ਹਾਈ ਲੈਵਲ 'ਤੇ ਤੁਸੀਂ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸੋ ਜਿਵੇਂ ਆਪਣੀ ਅੱਜ ਦਾ ਟੋਪਿਕ ਹੈਗਾ ਵੀ ਕਿਸਾਨੀ ਨੂੰ ਲੈ ਕੇ ਜੋ ਸੰਘਰਸ਼ ਚੱਲ ਰਿਹਾ ਸੋ ਉਹਦਾ ਇੱਕ ਬਹੁਤ ਹੀ ਬੇਸ ਪੁਆਇੰਟ ਜੇ ਆਪਾਂ ਦੇਖੀਏ ਵੀ ਆਪਣੀ ਜੋ ਆਪਣੀ ਜੜ੍ਹਾਂ ਨੇ ਉਹ ਕਾਫੀ ਹੱਦ ਤੱਕ ਡਾਮਾਡੋਲ ਹੋ ਚੁੱਕੀਆਂ ਨੇ ਇਸ ਕਰਕੇ ਆਪਾਂ ਇਸ ਹਾਲਾਤਾਂ 'ਤੇ ਪਹੁੰਚ ਚੁੱਕੇ ਹਾਂ ਸੋ ਮੈਂ ਕਈ ਵਾਰ ਸੋਚਦਾ ਹੈਗਾ ਕਿ ਵੀ ਜਿਵੇਂ ਜਿਸ ਰਫਤਾਰ ਨਾਲ ਯੂਥ ਦਾ ਮਾਈਗ੍ਰੇਟ ਹੋਣਾ ਸਟਾਰਟ ਹੋ ਚੁੱਕਿਆ ਪਿਛਲੇ ਕਈ ਦਹਾਕਿਆਂ ਤੋਂ ਉਹ ਬਹੁਤ ਹੀ ਤੇਜ਼ੀ ਨਾਲ ਅੱਗੇ ਵੱਧ ਰਿਹਾ ਅਤੇ ਜੋ ਆਪਣੀ ਰੂਟਸ ਹੈਗੀਆਂ ਨੇ ਜੋ ਆਪਣੇ ਕਲਚਰ ਨੂੰ ਲੈ ਕੇ ਜਾਂ ਆਪਣੀ ਸੁਸਾਇਟੀ ਨੂੰ ਲੈ ਕੇ ਉਸ ਚੀਜ਼ 'ਤੇ ਕੰਮ ਬਿਲਕੁਲ ਨਹੀਂ ਹੋ ਰਿਹਾ ਹੈਗਾ ਪੰਜਾਬ ਦੇ ਵਿੱਚ ਸਪੈਸ਼ਲੀ ਕਿਉਂਕਿ ਹਰ ਇੱਕ ਦੂਜੇ ਦੀ ਹੋੜ ਦੇ ਵਿੱਚ ਲੱਗਿਆ ਹੋਇਆ ਅੱਗੇ ਤੋਂ ਅੱਗੇ ਕਿਵੇਂ ਲੰਘਣਾ ਹੈਗਾ ਸੋ ਜੇ ਆਪਾਂ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਵਿੱਚ ਪੜ੍ਹਾਈ ਨਾ ਮਾਤਰ ਹੈਗੀ ਆ ਸੋ ਉਹ ਬਹੁਤ ਜ਼ਰੂਰੀ ਆ ਬੱਚਿਆਂ ਨੂੰ ਉੱਥੋਂ ਮੁੱਢਲੀ ਸਿੱਖਿਆ ਦਿੱਤੀ ਜਾਵੇ ਵੀ ਆਪਦੇ ਵਿਰਸੇ ਨੂੰ ਆਪਦੀ ਜੋ ਆਪਦਾ ਸਰਮਾਇਆ ਉਹਨੂੰ ਕਿਵੇਂ ਸਾਂਭਣਾ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਉਸ ਚੀਜ਼ ਆਪਦਾ ਕਿਸੇ ਵੱਲ ਧਿਆਨ ਨਹੀਂ ਹੈਗਾ ਇਸੇ ਕਰਕੇ ਆਪਾਂ ਆਪਦੇ ਧਰਮ ਤੋਂ ਆਪਦੇ ਪੁਰਖਿਆਂ ਤੋਂ ਹੌਲੀ ਹੌਲੀ ਦੂਰ ਲੰਘਦੇ ਜਾਂਦੇ ਹਾਂ ਸੋ ਇਸੇ ਲਈ ਅੱਜ ਉਹ ਜੋ ਬਾਹਰਲੀ ਫੋਰਸਿਸ ਦੇ ਅਟੈਕਸ ਹੈਗੇ ਨੇ ਉਹ ਇੰਨੀ ਤੇਜ਼ੀ ਨਾਲ ਵੱਧ ਚੁੱਕੇ ਆ ਕਿਉਂਕਿ ਆਪਾਂ ਨੂੰ ਆਪਣੀ ਆਤਮ ਰੱਖਿਆ ਕਰਨ ਦਾ ਕੋਈ ਆਪਾਂ ਨੂੰ ਕੋਈ ਜਾਂਚ ਹੀ ਨਹੀਂ ਹੈਗੀ ਉਸ ਚੀਜ਼ ਦੀ ਵੀ ਉਹਨੂੰ ਆਪਾਂ ਕਿਵੇਂ ਡਿਫੈਂਡ ਕਰਨਾ ਹੈਗਾ ਸੋ ਮੇਰਾ ਪੁਆਇੰਟ ਵਿਊ ਇਹੀ ਹੈਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਯੂਥ ਹੈਗਾ ਉਹਦੇ ਵਿੱਚ ਇਨਵੈਸਟ ਕੀਤਾ ਜਾਵੇ ਉਹਨਾਂ ਨੂੰ ਇੱਕ ਸੇਧ ਦਿੱਤੀ ਜਾਵੇ ਵੀ ਆਉਣ ਵਾਲੇ ਸਮੇਂ ਵਿੱਚ ਤੁਸੀਂ ਆਪਣੇ ਆਪ ਨੂੰ ਕਿਵੇਂ ਸਾਂਭ ਕੇ ਰੱਖਣਾ ਹੈਗਾ ਆਪਾਂ ਬਾਹਰ ਆ ਕੇ ਇੱਥੇ ਸਾਰੇ ਇੱਥੇ ਆਉਂਦੇ ਆ ਵਧੀਆ ਲਾਈਫ ਇੱਥੇ ਕੰਮ ਕਰਦੇ ਆਪਾਂ ਨੂੰ ਸਿਸਟਮ ਮਿਲਦਾ ਬਟ ਇਹੀ ਸਿਸਟਮ ਉੱਥੇ ਲੋਸਟ ਹੈਗਾ ਸੋ ਇਹੀ ਸਿਸਟਮ ਜੇ ਆਪਾਂ ਨੂੰ ਆਪਦੇ ਘਰ 'ਚ ਬੈਠ ਕੇ ਮਿਲੇ ਤਾਂ ਆਪਾਂ ਕਿਉਂ ਨਹੀਂ ਕੁਛ ਕਰ ਸਕਦੇ ਸੋ ਉਸੇ ਸਿਸਟਮ ਦੀ ਠੋਕਰਾਂ ਦੇ ਮਾਰੇ ਹੋਏ ਉੱਥੋਂ ਨੌਜਵਾਨ ਪੀੜ੍ਹੀ ਆਪਦੇ ਪੈਲੀਆਂ ਨੂੰ ਵੇਚ ਕੇ ਆਪਾਂ ਇੱਥੇ ਆ ਰਹੇ ਹਾਂ ਅਤੇ ਅੱਜ ਆਪਾਂ ਇੱਥੇ ਬੈਠ ਕੇ ਉਸੇ ਪੈਲੀਆਂ ਨੂੰ ਪ੍ਰੋਟੈਕਟ ਕਰਨ ਦੀ ਗੱਲ ਵੀ ਕਰ ਰਹੇ ਹਾਂ ਕਿਤੇ ਨਾ ਕਿਤੇ ਇਹ ਆਪਾਂ ਨੂੰ ਆਪਣੇ ਲੋਕਾਂ ਨੂੰ ਆਪਣੇ ਆਪ ਵਿੱਚ ਵੀ ਝਾਕਣਾ ਪਊਗਾ ਵੀ ਅਸੀਂ ਪੋਲੀਟੀਕਲ ਸਿਨਾਰੀਓ ਦੇ ਵਿੱਚ ਆਪਾਂ ਕਿੱਥੇ ਸਟੈਂਡ ਕਰਦੇ ਪਏ ਹਾਂ ਅਸੀਂ ਕਿਹਨਾਂ ਦੇ ਹੱਥ ਵਿੱਚ ਪਾਵਰ ਦੇ ਰਹੇ ਹਾਂ ਸੋ ਇਸ ਚੀਜ਼ ਦੀ ਇਸ ਐਜੂਕੇਸ਼ਨ ਦੀ ਬਹੁਤ ਹੀ ਜ਼ਿਆਦਾ ਘਾਟ ਹੈਗੀ ਆ ਆਪਣੇ ਲੋਕਾਂ ਵਿੱਚ ਅਤੇ ਇਸ ਚੀਜ਼ ਨੂੰ ਜ਼ਰੂਰ ਲੋਕਾਂ ਨੂੰ ਅੱਗੇ ਵੱਧ ਕੇ ਹੰਗਾਰਾ ਦੇਣਾ ਚਾਹੀਦਾ ਪੰਜਾਬ ਦੇ ਵਿੱਚ ਮਨੋਰਿਟੀਜ਼ ਦੇ ਲੋਕ ਮਨੋਰਿਟੀਜ਼ ਨੂੰ ਉਹਨਾਂ ਨੂੰ ਐਜੂਕੇਟ ਕੀਤਾ ਜਾਵੇ ਆਪਣੇ ਲੋਕਾਂ ਨੇ ਕਿਵੇਂ ਜੋੜਿਆ ਜਾਵੇ ਇਹ ਬਹੁਤ ਜ਼ਰੂਰੀ ਹੈ ਥੈਂਕ ਯੂ ਸੋ ਮਚ ਸਤਬੀਰ ਸਿੰਘ ਜੀ ਇਹ ਪੁਆਇੰਟ ਕਿੰਨਾ ਕੁ ਇੰਪੋਰਟੈਂਟ ਹੈ ਕਿ ਅਗਰ ਤੁਸੀਂ ਕਿਸੇ ਵੀ ਕਮਿਊਨਿਟੀ ਨੂੰ ਅਨਪੜ੍ਹ ਰੱਖਦੇ ਹੋ ਉਹ ਕਦੀ ਆਪਣੇ ਆਪ ਦੇ ਹੱਕ ਲਈ ਲੜ ਹੀ ਨਹੀਂ ਸਕਦੇ ਉਹਨਾਂ ਨੂੰ ਇੰਨੀ ਸਮਝ ਨਹੀਂ ਹੋਣੀ
ਰਾਈਟ ਸੋ ਇਹ ਦੀ ਐਜੂਕੇਸ਼ਨ ਦਾ ਇੱਕ ਬਹੁਤ ਵੱਡਾ ਮੁੱਦਾ ਥੈਂਕ ਯੂ ਸੋ ਮਚ ਤੁਸੀਂ ਇਹ ਦੱਸਿਆ ਯੂ ਨੋ ਡਾਕਟਰ ਸਾਹਿਬ ਇਹ ਜੋ ਪੰਜਾਬ ਦਾ ਮਸਲਾ ਹੈ ਉਹ ਕਿਸਾਨੀ ਮੁੱਦਾ ਉਹਦੇ ਨਾਲ ਕਿੰਨੀ ਡੂੰਘਾਈ ਨਾਲ ਜੁੜਿਆ ਹੋਇਆ ਹੈ ਬਟ ਪੰਜਾਬ ਨੂੰ ਲੈ ਕੇ ਕਈਆਂ ਨੇ ਇਹ ਵੀ ਕਿਹਾ ਇਸ ਵੇਲੇ ਜੰਗ ਲੜੀ ਜਾ ਰਹੀ ਹੈ ਇਸ ਜੰਗ ਦੇ ਵਿੱਚ ਭਾਵੇਂ ਤੁਸੀਂ ਜੋ ਸਾਡੇ ਫਰੰਟਲਾਈਨ ਬਟਾਲੀਅਨ ਮੋਰਚੇ ਦੇ ਵਿੱਚ ਦਿੱਲੀ 'ਤੇ ਬੈਠੇ ਹੋਏ ਹੈ ਉਹਨਾਂ ਦਾ ਕੀ ਰੋਲ ਹੈ ਸਾਡੇ ਐਨਆਰਆਈਜ਼ ਦਾ ਕੀ ਰੋਲ ਹੈ ਜੋ ਇੱਥੇ ਬੈਠੇ ਹੋਏ ਸਟ੍ਰੈਟੇਜਿਕ ਹਾਈ ਲੈਵਲ ਜੋ ਸਾਡੇ ਜਨਰਲ ਹੈਗੇ ਉਹਨਾਂ ਦਾ ਕੀ ਰੋਲ ਹੈ ਇਨ ਸਾਰਿਆਂ ਦਾ ਇੱਕ ਰੋਲ ਬਣਦਾ ਅਗਰ ਇਹ ਜੰਗ ਨੂੰ ਜਿੱਤਣਾ ਹੈ ਬਟ ਯੂ ਨੋ ਇਸ ਜੰਗ ਦੇ ਵਿੱਚ ਸਾਡੀ ਲੜਾਈ ਨਾ ਕਿ ਸਿਰਫ ਪੰਜਾਬ ਜਾਂ ਦਿੱਲੀ ਤੱਕ ਖਤਮ ਹੋ ਜਾਂਦੀ ਹੈ ਜੋ ਸਾਡੀ ਕਮਿਊਨਿਟੀ ਇੱਥੇ ਵੱਸਦੀ ਹੈ ਉਹਨਾਂ ਦੀ ਕੀ ਡੇਲੀ ਸਟਰਗਲ ਹੈ ਉਹਨਾਂ ਦੀ ਕੀ ਲੜਾਈ ਉਹਦੇ ਬਾਰੇ ਮੈਂ ਥੋੜ੍ਹੀ ਜਿਹੀ ਗੱਲ ਤੁਹਾਡੇ ਨਾਲ ਕਰਨਾ ਚਾਹੁੰਦੀ ਹਾਂ ਇੱਥੇ ਇੱਕ ਛੋਟੀ ਜਿਹੀ ਹੋਰ ਬ੍ਰੇਕ ਲਈ ਸਾਨੂੰ ਰੁਕਣਾ ਪੈ ਰਿਹਾ ਕਿੱਥੇ ਨਾ ਜਾਓ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ ਅਤੇ ਅੱਜ ਇਹ ਖਾਸ ਪ੍ਰੋਗਰਾਮ ਬੇਕਰਸਫੀਲਡ ਕੈਲੀਫੋਰਨੀਆ ਤੋਂ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ ਡਾਕਟਰ ਮਨਬੀਰ ਸਿੰਘ ਜੀ ਦੇ ਕੋਲ ਪਹੁੰਚੇ ਹਾਂ ਇੱਥੇ ਦੇ ਜੋ ਲੋਕਲ ਵੱਖ ਵੱਖ ਕਮਿਊਨਿਟੀ ਦੇ ਵਿੱਚ ਐਕਟਿਵ ਮੈਂਬਰਸ ਹਨ ਉਹਨਾਂ ਤੋਂ ਸੁਣਨ ਨੂੰ ਮਿਲ ਰਿਹਾ ਭਾਵੇਂ ਉਹ ਕਿਸਾਨ ਮੋਰਚੇ ਨੂੰ ਲੈ ਕੇ ਹੋਈ ਜਾਂ ਪੰਜਾਬ ਦੇ ਜੋ ਲੰਬੇ ਸਮੇਂ ਤੋਂ ਕੁਛ ਇੱਦਾਂ ਦੇ ਮੁੱਦੇ ਹੈ ਜਿਨ੍ਹਾਂ ਦਾ ਹਾਲੇ ਤੱਕ ਸਾਨੂੰ ਹੱਲ ਨਹੀਂ ਮਿਲਿਆ ਉਹਨਾਂ ਦੀ ਗੱਲ ਹੋ ਰਹੀ ਹੈ ਬਟ ਯੂ ਨੋ ਇਹਦੇ ਵਿੱਚ ਇੱਕ NRI ਹੋਣ ਦੇ ਨਾਤੇ ਆਪਾਂ ਕੀ ਕਰ ਸਕਦੇ ਹਾਂ ਕੀ ਸਾਨੂੰ ਕਰਨਾ ਚਾਹੀਦਾ ਹੈ ਕਿਨ ਚੀਜ਼ਾਂ 'ਤੇ ਸਾਨੂੰ ਸੋਚ ਪਾਉਣੀ ਚਾਹੀਦੀ ਹੈ ਇਹਦੇ ਬਾਰੇ ਮੈਂ ਗੱਲ ਕੰਟੀਨਿਊ ਕਰਨਾ ਚਾਹੁੰਦੀ ਹਾਂ ਭੁਪਿੰਦਰ ਸਿੰਘ ਜੀ ਤੁਸੀਂ ਸਾਨੂੰ ਥੋੜ੍ਹਾ ਜਿਹਾ ਦੱਸਣਾ ਚਾਹੁੰਦੇ ਸੀ ਮੋਰਚੇ ਬਾਰੇ ਤੁਹਾਡੇ ਕੀ ਖਿਆਲ ਹਨ ਪਹਿਲੇ ਤਾਂ ਮੈਂ ਬੇਕਰਸਫੀਲਡ ਮੋਰਚਾ ਬਾਰੇ ਦੱਸਣਾ ਚਾਹੂੰਗਾ ਕਿ ਬੇਕਰਸਫੀਲਡ ਵਿੱਚ ਅਸੀਂ ਇੱਥੇ ਜਿਹੜਾ ਮੋਰਚਾ ਲਾ ਰੱਖਿਆ ਹੈਗਾ ਰਿਵਰ ਵਾਲ ਪਾਰਕ ਵਿੱਚ ਐਵਰੀ ਸੈਟਰਡੇ ਸੰਡੇ 2 ਤੋਂ ਲੈ ਕੇ 5 ਤੱਕ ਹੁੰਦਾ ਹੈਗਾ ਅਤੇ ਉੱਥੇ ਕਾਫੀ ਨੇ ਬੇਕਰਸਫੀਲਡ ਦੇ ਅਤੇ ਦੂਰੋਂ ਵੀ ਲੋਕ ਆ ਕੇ ਆਪਣੀ ਹਾਜ਼ਰੀ ਭਰਦੇ ਨੇ ਅਤੇ ਉਹ ਪਿਛਲੇ 4 ਮਹੀਨੇ ਤੋਂ ਬੜਾ ਸਕਸੈਸਫੁਲੀ ਚੱਲ ਰਿਹਾ ਹੈਗਾ ਅਤੇ ਉਹਦਾ ਜਿਹੜਾ ਸਾਰਾ ਕ੍ਰੈਡਿਟ ਸਿਮਰਨ ਪਾਲ ਜੀ ਅਤੇ ਆਪਣੇ ਰਾਜਪਾਲ ਨੂੰ ਜਾਂਦਾ ਹੈਗਾ ਕਿਉਂਕਿ ਸਾਰੇ ਮਿਸ ਹੋ ਸਕਦੇ ਨੇ ਇਹ ਹਮੇਸ਼ਾ ਉੱਥੇ ਡਟੇ ਹੋਏ ਨੇ ਅਤੇ ਦੂਜਾ ਜਿਹੜਾ ਦਿੱਲੀ ਮੋਰਚਾ ਚੱਲ ਰਿਹਾ ਉਹਦਾ ਹੁਣ 26 ਮਈ ਨੂੰ ਇਹਨੇ 6 ਮਹੀਨੇ ਕੰਪਲੀਟ ਹੋ ਗਏ ਅਤੇ ਜ਼ਰੂਰ ਸਰਕਾਰ ਨੇ ਸਾਡੀ ਨਹੀਂ ਸੁਣੀ ਹੈਗੀ ਬਾਕੀ ਸਾਨੂੰ ਉਹਦੇ ਫਾਇਦੇ ਬੜੇ ਹੋਏ ਨੇ ਇੱਕ ਤਾਂ ਸਾਨੂੰ ਜਿਹੜਾ ਸਾਰਿਆਂ ਦੀ ਇੱਕ ਸੋਚ ਸੀ ਕਿ ਪੰਜਾਬ ਦਾ ਜਿਹੜਾ ਯੂਥ ਹੈਗਾ ਨਸ਼ੇ ਵਿੱਚ ਚਲਾ ਗਿਆ ਹੈਗਾ ਪਰ ਯੂਥ ਨੇ ਦਿਖਾ ਦਿੱਤਾ ਹੈਗਾ ਕਿ ਅਜੇ ਨਸ਼ੇ ਵਿੱਚ ਨਹੀਂ ਗਿਆ ਹੈਗਾ ਯੂਥ ਜਾਗ ਰਿਹਾ ਹੈਗਾ ਉਸਨੇ ਮੋਰਚੇ ਵਿੱਚ ਆਪਣੀ ਹਾਜ਼ਰੀ ਭਰੀ ਹੈਗੀ ਔਰ ਉਸਨੇ ਦਿਖਾ ਦਿੱਤਾ ਹੈਗਾ ਕਿ ਪੰਜਾਬ ਦਾ ਜੈ ਜਵਾਨ ਜੈ ਕਿਸਾਨ ਅਜੇ ਹੈ ਦੂਜਾ ਜਿਹੜਾ ਸੀ ਕਿ ਸਾਡਾ ਆਖਦੇ ਸੀ ਕਿ ਸਾਡਾ ਹਰਿਆਣਾ ਨਾਲ ਕਾਫੀ ਡਿਫਰੈਂਸਿਸ ਨੇ ਪਾਣੀ ਨੂੰ ਲੈ ਕੇ ਜਾਂ ਦੂਜੇ ਮਸਲੇ ਨੂੰ ਲੈ ਕੇ ਪਰ ਇਸ ਨੇ ਜਿਹੜੇ ਮੋਰਚੇ ਨੇ ਸਨ ਹਰਿਆਣਾ ਅਤੇ ਪੰਜਾਬ ਨੂੰ ਇੱਕ ਕਰ ਦਿੱਤਾ ਹੈਗਾ ਦੋਨੇ ਦੀ ਸੋਚ ਦੋਨੋਂ ਦੇ ਨੇ ਜਿਹੜੇ ਟਾਰਗੇਟ ਇੱਕ ਹੀ ਹੈਗਾ ਕਿ ਬਈ ਕਿਸ ਤਰ੍ਹਾਂ ਕਿਸਾਨ ਮੋਰਚੇ ਆਪਣਾ ਬਿੱਲ ਨੂੰ ਵਾਪਸ ਕੀਤਾ ਜਾ ਤੀਜਾ ਹੈਗਾ ਜਿਹੜਾ ਇਸ ਮੋਰਚੇ ਦਾ ਫਾਇਦਾ ਹੋਇਆ ਹੈਗਾ ਕਿ ਥਰੂ ਆਊਟ ਜਿਹੜੇ NRI ਜਿਹੜੇ ਸੀ ਉਹ ਇੱਕ ਪ੍ਰਕਾਰ ਸੋ ਗਏ ਸੀ ਉਹ ਆਪਣੇ ਲਾਈਫ ਸਟਾਈਲ ਵਿੱਚ ਬੜੇ ਨੇ ਬਿਜ਼ੀ ਸੀ ਉਹਨਾਂ ਪੰਜਾਬ ਦਾ ਪਤਾ ਹੀ ਨਹੀਂ ਸੀ ਕਿ ਪੰਜਾਬ ਵਿੱਚ ਕੀ ਚੱਲ ਰਿਹਾ ਹੈਗਾ ਅਤੇ ਜਿਹੜੇ ਇੱਥੇ ਦੇ ਨਵੀਂ ਜਨਰੇਸ਼ਨ ਸੀ ਉਹਨਾਂ ਨੂੰ ਪੰਜਾਬ ਦੇ ਬਾਰੇ ਕੁਛ ਨਹੀਂ ਪਤਾ ਸੀ ਪਰ ਹੁਣ ਇੱਥੇ ਦੇ ਬੱਚੇ ਬੱਚੇ ਨੂੰ ਪਤਾ ਹੈਗਾ ਕਿ ਕਿਸਾਨੀ ਕੀ ਚੀਜ਼ ਹੈ ਪੰਜਾਬ ਕੀ ਚੀਜ਼ ਹੈ ਸਾਡੇ ਕੀ ਇਸ਼ੂ ਨੇ ਸਾਡੇ ਨੇ ਕਿੱਥੇ ਪੰਜਾਬ ਵਿੱਚ ਸਾਡੇ ਨੇ ਜਿਹੜੇ ਪੇਰੈਂਟਸ ਪੰਜਾਬ ਤੋਂ ਆਏ ਨੇ ਅਤੇ ਇਸ ਕਿਸਾਨ ਮੋਰਚੇ ਨੇ ਇਹਨੇ ਸਾਨੂੰ ਜਗਾ ਦਿੱਤਾ ਹੈਗਾ ਮੋਦੀ ਸਰਕਾਰ ਜਾਗੇ ਨਹੀਂ ਜਾਗੇ ਬਾਕੀ ਅਸੀਂ ਜਾਗ ਗਏ ਹਾਂ ਵੈਰੀ ਗੁੱਡ ਪੁਆਇੰਟ ਆਮ ਸੋ ਗਲੈਡ ਆਫ ਕੋਰਸ ਆਪਾਂ ਇਸ ਕਿੰਨੀ ਔਖੀ ਮਾੜੀ ਸਿਚੁਏਸ਼ਨ ਹੈਗੀ ਉਹਦੀ ਗੱਲ ਕਰਦੇ ਹਾਂ ਤੁਸੀਂ ਇਹਦੇ ਪੋਜ਼ਿਟਿਵ ਸਾਨੂੰ ਗਿਨਾਏ ਐਪਰੀਸ਼ੀਏਟ ਦੈਟ ਇਹਨਾਂ 'ਤੇ ਵੀ ਗੌਰ ਕਰਨਾ ਬਹੁਤ ਜ਼ਰੂਰੀ ਹੈ ਤਰਨਜੀਤ ਕੌਰ ਜੀ ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦੀ ਹਾਂ ਦ ਲੇਡੀ ਆਫ ਦਾ ਹਾਊਸ ਬਿਕੋਜ਼ ਇਹ ਟੋਪਿਕਸ ਆਪਾਂ ਵੱਖ ਵੱਖ ਜ਼ਰੂਰ ਇੱਥੇ ਛੇੜੇ ਹੈ ਬਟ ਇਹ ਸਾਰੇ ਕਨੈਕਟਿਡ ਆ ਰਾਈਟ ਤੁਹਾਡਾ ਕੀ ਖਿਆਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈਲਕਮ ਫਸਟ ਆਫ ਆਲ ਯੂ ਨੋ ਟੂ ਅਵਰ ਹਾਊਸ ਅਤੇ ਕਿਸਾਨ ਮੋਰਚਾ 6 ਮਹੀਨੇ ਤੋਂ ਲੱਗਿਆ ਹੋਇਆ ਹੈ ਅਤੇ ਇੱਥੇ ਬੇਕਰਸਫੀਲਡ ਵਿੱਚ ਇੱਥੇ ਰਿਵਰ ਵਾਕ ਪਾਰਕ ਵਿੱਚ ਇੱਥੇ ਲੱਗਦਾ ਹੈਗਾ ਹੈ ਅਤੇ ਉਸ ਤੋਂ ਇਲਾਵਾ ਇਹਨਾਂ ਨੇ ਜਿਸ ਤਰ੍ਹਾਂ ਦੱਸਿਆ ਰਾਜਪਾਲ ਜੀ ਨੇ ਕਿ ਉਹਨਾਂ ਨੇ ਮੈਲੀਬੂ ਬੀਚ ਜਾ ਕੇ ਲਗਾਇਆ ਸੈਂਟਾ ਮੋਨੀਕਾ ਬੀਚ ਜਾ ਕੇ ਮੋਰਚਾ ਲਾਇਆ ਅਤੇ ਇੱਕ ਹੋਰ ਜਗ੍ਹਾ ਹੈ ਨਾ ਜਗ੍ਹਾ ਜਗ੍ਹਾ ਵੱਖ ਵੱਖ ਥਾਵਾਂ 'ਤੇ ਉਹਨਾਂ ਨੇ ਆਪਣਾ ਪੋਸਟਰ ਲੈ ਕੇ ਗਏ ਅਤੇ ਉੱਥੇ ਆਪਣਾ ਮੋਰਚਾ ਲਾਇਆ ਅਤੇ ਉਹ ਈਵਨ ਜਿਹੜੇ ਅਮੈਰੀਕਨ ਸਿੱਖ ਅਮੈਰੀਕਨ ਦੂਸਰੇ ਹੈਗੇ ਨੇ ਉਹਨਾਂ ਦਾ ਵੀ ਧਿਆਨ ਇਸ ਪਾਸੇ ਗਿਆ ਅਤੇ ਉਹਨਾਂ ਨੇ ਹੈ ਨਾ ਦੇਖਿਆ ਅਤੇ ਬਾਕੀ ਜਿਹੜਾ ਹਿਮਾਲਿਆ ਦੇ ਥੱਲੇ ਜਿਹੜੀ ਜ਼ਮੀਨ ਹੈਗੀ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਭਾਈ ਸਾਹਿਬ ਨੇ ਕਿ ਉਹਨੂੰ ਅਕੁਆਇਰ ਕਰਨ ਦਾ ਕਾਫੀ ਵਰਲਡ ਤੋਂ ਹੀ ਮਤਲਬ ਯੂ ਨੋ ਕਰ ਰਹੇ ਹੈਗੇ ਕੋਸ਼ਿਸ਼ ਕਰ ਰਹੇ ਨੇ
ਤੇ ਉਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਜੀ ਜੀ, ਉਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਉਹਦੇ ਲਈ ਲੜਨਾ, ਅਤੇ ਇਹ ਲੜਾਈ ਬਿਲਕੁਲ ਜਾਰੀ ਹੈ, ਭਾਵੇਂ ਉਹ ਪੰਜਾਬ ਅਤੇ ਦਿੱਲੀ ਦੇ ਵਿੱਚ ਹੋਏ, ਭਾਵੇਂ ਇੱਥੇ ਹੋਏ। ਇੱਕ ਵਾਰੀ ਫਿਰ ਮੈਂ ਸਾਰੀ ਆਡੀਅੰਸ ਨੂੰ ਥੈਂਕ ਯੂ ਕਰਦੀ ਹਾਂ, ਤੁਸੀਂ ਵੱਖ ਵੱਖ ਵਧੀਆ ਸਾਡੇ ਨਾਲ ਵਿਊ ਸਾਂਝੇ ਕੀਤੇ, ਕਿਉਂਕਿ ਮੋਰਚਾ ਇੱਥੇ ਜੰਮਿਆ ਹੋਇਆ। ਰਾਜਪਾਲ ਸਿੰਘ ਜੀ, ਜੈ ਜਵਾਨ ਜੈ ਕਿਸਾਨ, ਜ਼ਿੰਦਾਬਾਦ ਜ਼ਿੰਦਾਬਾਦ। ਪ੍ਰੋਗਰਾਮ ਦੀ ਕਲੋਜ਼ਿੰਗ ਦੇ ਵਿੱਚ ਡਾਕਟਰ ਮਨਵੀਰ ਸਿੰਘ ਜੀ, ਮੈਂ ਤੁਹਾਡੇ ਤੋਂ ਕੁਛ ਤੁਹਾਡੇ ਵਿਚਾਰ ਪੁੱਛਣਾ ਚਾਹੁੰਦੀ ਹਾਂ, ਬਿਕੋਜ਼ ਵੰਸ ਅਗੇਨ ਇਹ ਮੁੱਦਾ ਸਾਡੀ ਕਮਿਊਨਿਟੀ ਲਈ ਸਭ ਤੋਂ ਵੱਡਾ ਹੈ ਅੱਜ ਦੀ ਡੇਟ ਦੇ ਵਿੱਚ। ਕਿੰਨੇ ਐਕਚੁਅਲੀ ਸਾਲਾਂ ਤੋਂ ਉਹ ਸਾਡੇ ਲਈ ਰਿਹਾ, ਬਟ ਅੱਜ ਪੂਰੀ ਦੁਨੀਆ ਦੀ ਨਜ਼ਰ ਹੈ ਇਹਦੇ ਕਰਕੇ। ਸ਼ਾਇਦ ਅੱਜ ਦੁਨੀਆ ਦੀ ਨਜ਼ਰ ਸਿੱਖ ਕਮਿਊਨਿਟੀ 'ਤੇ ਵੀ ਪੈ ਰਹੀ ਹੈ, ਸਾਡੀ ਜੋ ਸਾਡੀ ਕਮਿਊਨਿਟੀ ਦਾ ਸੱਭਿਆਚਾਰ ਸੁਭਾਅ, ਭਾਵੇਂ ਉਹ ਲੰਗਰ ਦੀ ਸੇਵਾ ਹੋਏ, ਭਾਵੇਂ ਉਹ ਸਾਡਾ ਦਸਤਾਰ ਜੋ ਸਾਡੇ ਸਿੱਖ ਸਜਾਉਂਦੇ ਆ, ਉਹਦੇ ਕਰਕੇ ਜੋ ਆਈਡੈਂਟੀ ਦੀ ਪਹਿਚਾਣ ਅੱਜ ਹੋ ਰਹੀ ਹੈ। ਅਨਫੋਰਚੁਨੇਟਲੀ ਕੁਛ ਇਹੋ ਜਿਹੇ ਹਾਦਸੇ ਹੋਏ ਹੈ, ਰੀਸੈਂਟਲੀ ਕੈਲੀਫੋਰਨੀਆ ਦੇ ਵਿੱਚ ਇੱਕ ਸ਼ੂਟਿੰਗ ਹੋਈ ਹੈ, ਬਟ ਇਨ ਤਰ੍ਹਾਂ ਦੀ ਸਿਚੁਏਸ਼ਨਸ ਦੇ ਵਿੱਚ ਸਾਡੀ ਇੱਥੇ ਵੱਸਦੀ ਹੋਈ ਸਿੱਖ ਕੌਮ ਨੂੰ ਕਿਸ ਤਰ੍ਹਾਂ ਰਿਐਕਟ ਕਰਨਾ ਚਾਹੀਦਾ ਹੈ? ਹਾਂਜੀ, ਆਪ ਜੀ ਨੇ ਬਿਲਕੁਲ ਠੀਕ ਫਰਮਾਇਆ ਕਿ ਜਿਹੜਾ ਕਿਸਾਨ ਮੋਰਚਾ ਚੱਲਿਆ ਹੈਗਾ, ਉਹਦੇ ਨਾਲ ਨਾਲ ਜਿਹੜੇ ਅਸੀਂ ਲੰਗਰ ਸੇਵਾ ਕਰ ਰਹੇ ਹਾਂ, ਆਪ ਜੀ ਨੂੰ ਪਤਾ ਹੈ ਕਿ ਪੂਰਾ ਸਾਲ ਤੋਂ ਉੱਪਰ ਹੋ ਗਿਆ ਜਦੋਂ ਕੋਰੋਨਾ ਤੋਂ ਗ੍ਰਸਿਤ ਮਹਾਂਮਾਰੀ ਜਿਹੜੀ ਆ ਉਹਨੇ ਸਾਰੇ ਸੰਸਾਰ 'ਤੇ ਅਟੈਕ ਕੀਤਾ ਹੋਇਆ। ਪਰ ਦੇਖਣ ਵਾਲੀ ਗੱਲ ਹੈ ਕਿ ਸਿੱਖ ਜਿਹੜੇ ਆ ਉਹ ਕੰਮ ਕਰ ਰਹੇ ਜੋ ਕਿਸੇ ਹੋਰ ਨੇ ਨਹੀਂ ਕੀਤਾ। ਉਹ ਲੰਗਰ ਲਾ ਰਹੇ ਆ, ਕਦੀ ਇਹ ਵੀ ਸੁਣਿਆ ਆਕਸੀਜਨ ਦਾ ਲੰਗਰ ਗੁਰਦੁਆਰਿਆਂ ਵਿੱਚ, ਆਕਸੀਜਨ ਦਾ ਲੰਗਰ ਚੱਲ ਰਿਹਾ ਹੈਗਾ, ਡਾਇਲਿਸਿਸ ਦੇ ਸੈਂਟਰ ਖੁੱਲ੍ਹ ਗਏ ਆ ਉੱਥੇ, ਭਗਤ ਸਿੰਘ ਸੰਸਥਾ ਜਿਹੜੀ ਹੈ ਨਵੀਂ ਦਿੱਲੀ ਵਿੱਚ, ਉਹ ਜਿਹੜੀਆਂ ਡੈੱਡ ਬਾਡੀ ਨੇ ਉਹਨਾਂ ਨੂੰ ਲੈ ਕੇ ਜਾ ਕੇ ਉਹਨਾਂ ਦਾ ਸੰਸਕਾਰ ਕਰ ਰਹੀ ਆ ਜੀ। ਸੋ ਇਹ ਸਾਰੀ ਚੀਜ਼ਾਂ ਦੇਖ ਕੇ ਇਸ ਤਰ੍ਹਾਂ ਲੱਗਦਾ ਹੈ ਕਿ, ਔਰ ਮੈਂ ਬੜਾ ਫਖਰ ਮਹਿਸੂਸ ਕਰਦਾ ਕਿ ਮੈਂ ਵੀ ਉਸ ਕੌਮ ਦਾ ਹਿੱਸਾ ਹੈਗਾ। ਸਿੱਖ ਹੋਣੇ 'ਤੇ ਮਾਣ ਹੈ ਕਿ ਸਿੱਖ ਕੌਮ ਹਮੇਸ਼ਾ ਹੀ ਬੜੀ ਬਹਾਦੁਰੀ ਨਾਲ, ਭਾਵੇਂ ਕੋਈ ਵਾਰ ਹੋਵੇ, ਭਾਵੇਂ ਮਹਾਂਮਾਰੀ ਹੋਵੇ, ਇੱਕ ਸੇਵਾ ਜਿਹੜੀ ਆ ਉਹਦੇ 'ਚ ਹਮੇਸ਼ਾ ਹੂੰ ਮਾ ਕੇ ਹਿੱਸਾ ਲੈਂਦੀ ਹੈ, ਉਹ ਸਾਰੇ ਸੰਸਾਰ ਵਿੱਚ ਲੈਂਦੀ ਆ। ਈਵਨ ਮੈਂ ਨਿਊਜ਼ੀਲੈਂਡ ਦਾ ਕਲਿੱਪ ਦੇਖ ਰਿਹਾ ਸੀ ਤਾਂ ਉੱਥੇ ਵੀ ਲੰਗਰ ਦੀ ਸੇਵਾ ਚੱਲ ਰਹੀ ਆ, ਉੱਥੇ ਦੀ ਗੌਰਮੈਂਟ ਨੇ ਉਹਨਾਂ ਨੂੰ ਰਿਕੋਗਨਾਈਜ਼ ਕੀਤਾ। ਮੈਂ ਨਿਊਯਾਰਕ ਵਿੱਚ ਦੇਖਿਆ ਉੱਥੇ ਵੀ ਲੰਗਰ ਦੀ ਸੇਵਾ ਚੱਲ ਰਹੀ ਆ, ਔਰ ਸਾਰੇ ਉਸ ਨੂੰ ਕਰਦੇ ਆ, ਰਿਕੋਗਨਾਈਜ਼ ਕਰਦੇ ਆ। ਸਾਡੇ ਬੇਕਰਸਫੀਲਡ ਵਿੱਚ ਲੰਗਰ ਚੱਲਦੇ ਰਹਿੰਦੇ ਆ ਡਾਊਨਟਾਊਨ ਵਿੱਚ। ਸੋ ਇਹ ਲੰਗਰ ਦੀ ਸੇਵਾ ਜਿਹੜੀ ਆਪਾਂ ਕਰਦੇ ਹਾਂ ਜਗ੍ਹਾ ਜਗ੍ਹਾ, ਡਾਇਲਿਸਿਸ ਦੇ ਸੈਂਟਰ ਖੋਲ੍ਹ ਕੇ ਔਰ ਫਰੀ ਵਿੱਚ ਡਾਇਲਿਸਿਸ ਕਰਦੇ ਆ, ਔਰ ਗੁਰਦੁਆਰਿਆਂ ਵਿੱਚ ਵੈਕਸੀਨ ਲੱਗੇ ਜਾ ਰਹੇ ਆ, ਹਰ ਜਗ੍ਹਾ ਗੁਰਦੁਆਰੇ ਵਿੱਚ ਵੈਕਸੀਨ ਲੱਗ ਰਹੇ। ਔਰ ਤੁਹਾਨੂੰ ਇਸ ਗੱਲ ਦੀ ਜਿਹੜੀ ਅਮੈਰੀਕਨ ਮੀਡੀਆ ਹੈਗਾ, ਅਮੈਰੀਕਨ ਜਿਹੜੀ ਪਬਲਿਕ ਹੈ, ਉਹਨੂੰ ਆਪਾਂ ਦੇਖਦੇ ਹੋਏ ਕਹਿ ਸਕਦੇ ਹਾਂ ਕਿ ਜਿਹੜੀ ਵੀ ਇੱਕ ਨੈਸ਼ਨੈਲਿਟੀ ਦੀ ਭਾਵਨਾ ਹੁੰਦੀ ਆ, ਸਿੱਖ ਜਿੱਥੇ ਵੀ ਗਿਆ ਹੈਗਾ ਉਹ ਲੋਇਲ ਹੈ, ਸਿੱਖ ਇੱਥੇ ਹੈਗਾ। ਅਤੇ ਜੇ ਜੋ ਬਾਈਡਨ ਨੇ ਕਿਹਾ ਵੀ ਸਾਰਿਆਂ ਨੂੰ ਵੈਕਸੀਨੇਸ਼ਨ ਕਰਨਾ ਹੈਗਾ, ਤਾਂ ਸਿੱਖ ਕਮਿਊਨਿਟੀ ਵੀ ਉਹਦੇ 'ਚ ਹਿੱਸਾ ਲੈ ਰਹੀ ਆ। ਹੁਣ ਇਸ ਵੇਲੇ 55% ਅਮੈਰੀਕਨ ਪਾਪੂਲੇਸ਼ਨ ਜਿਹੜੀ ਆ ਉਹ ਵੈਕਸੀਨੇਟਡ ਹੋ ਗਈ ਆ, ਵਰਲਡ ਵਿੱਚ ਸਿਰਫ 5% ਵੈਕਸੀਨੇਟਡ ਹੋਈ ਆ, ਇੰਡੀਆ ਵਿੱਚ ਸਿਰਫ 3% ਲੋਕ ਵੈਕਸੀਨੇਟਡ ਹੋਏ ਆ। ਸੋ ਵਾਟ ਡਸ ਇਟ ਟੈਲ ਯੂ, ਇਹਦਾ ਮਤਲਬ ਹੀ ਹੈ ਕਿ ਆਪਾਂ ਉਹਦਾ ਹਿੱਸਾ ਬਣਦੇ ਹਾਂ, ਜਿੱਥੇ ਵੀ ਕੁਛ ਪੋਜ਼ਿਟਿਵ ਚੀਜ਼ਾਂ ਹੁੰਦੀਆਂ ਉਹਦੇ 'ਚ ਹੂੰ ਆ ਕੇ ਹਿੱਸਾ ਲੈਂਦੇ ਆ। ਅਤੇ ਮੈਨੂੰ ਉਮੀਦ ਹੈ ਕਿ ਜਦੋਂ ਵੀ ਕੋਈ ਇੱਦਾਂ ਦੀ ਘੜੀ ਆਉਂਦੀ ਹੈ, ਸਿੱਖਾਂ ਨੇ ਚੁੱਪ ਨਹੀਂ ਰਹਿਣਾ, ਸਿੱਖਾਂ ਨੇ ਅੱਗੇ ਜਾ ਕੇ ਉਹਦੇ 'ਚ ਹਾਜ਼ਰੀ ਭਰਨੀ ਹੈ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੈਂ ਵੀ ਇੱਕ ਸਿੱਖ ਕੌਮ ਦਾ ਹਿੱਸਾ ਹੈਗਾ, ਬਿਲਕੁਲ, ਅਤੇ ਅਸੀਂ ਵੀ ਜਿੰਨਾ ਵੀ ਕਰਨੇ ਜੋਗੇ ਆ, 2 ਸੈਂਟਸ ਆਪਣੇ ਵੀ ਪਾਈ ਦੇ ਆ ਜੀ। ਨਹੀਂ, ਤੁਹਾਡੀ ਬਹੁਤ ਵੱਡੀ ਸੇਵਾ ਹੈ। ਮੈਂ ਵਿਊਰਸ ਨੂੰ ਇੱਕ ਵਾਰੀ ਫਿਰ ਦੱਸਣਾ ਚਾਹੁੰਦੀ ਹਾਂ, ਸ਼ਾਇਦ ਤੁਹਾਨੂੰ ਯਾਦ ਹੋਏ ਜੋ ਕੁਛ ਪੁਰਾਣੇ ਪ੍ਰੋਗਰਾਮਸ ਦੇ ਵਿੱਚ ਡਾਕਟਰ ਮਨਵੀਰ ਸਿੰਘ ਜੀ ਸਾਡੇ ਨਾਲ ਜੁੜੇ ਹਨ, ਉਹਨਾਂ ਦੀ ਇੱਕ ਗੱਲ ਬਹੁਤ ਮੈਂ ਕਹਾਂਗੀ ਨੋਟੇਬਲ ਹੈਗੀ, ਅਮੈਰੀਕਨ ਸਿੱਖ ਕਾਉਂਸਲ ਵੱਲੋਂ ਤੁਹਾਡੇ ਆਪ ਦੇ ਵੱਲੋਂ ਤੁਹਾਡੀ ਇਹ ਭਾਵਨਾ ਕਿ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਸਿੱਖਾਂ ਬਾਰੇ, ਕਾਰਡਸ ਪ੍ਰਿੰਟ ਕਰਕੇ ਵੱਖ ਵੱਖ ਜੋ ਵੀ ਇੰਡੀਵਿਜੁਅਲ ਦੇ ਨਾਲ ਇਹਨਾਂ ਦੀ ਗੱਲ ਹੁੰਦੀ ਸੀ, ਡਾਕਟਰ ਸਾਹਿਬ ਉਹ ਕਾਰਡ ਸ਼ੇਅਰ ਕਰ ਰਹੇ ਸੀ। ਆਈ ਰਿਮੈਂਬਰ ਇੱਕ ਵਾਰੀ ਤੁਸੀਂ ਮੈਨੂੰ ਦੱਸਿਆ ਤੁਸੀਂ ਟੈਕਸੀ ਵਿੱਚ ਬੈਠੇ ਹੋਏ ਸੀ, ਉਸ ਬੰਦੇ ਨੇ ਤੁਹਾਨੂੰ ਪੁੱਛਿਆ ਕੁਛ, ਐਂਡ ਉਹ ਤੁਸੀਂ ਉਹਨੂੰ ਇੱਕ ਕਾਰਡ ਦਿੱਤਾ, ਉਹਦੇ 'ਤੇ ਲਿਖਿਆ ਹੋਇਆ ਕੀ ਉਸ ਕਾਰਡ 'ਤੇ ਲਿਖਿਆ ਹੋਇਆ ਸੀ? ਹਾਂਜੀ, ਉਹ ਮੈਂ ਸਮਝ ਗਿਆ, ਉਹ ਮੇਰਾ ਇਸ ਤਰ੍ਹਾਂ ਕਹਿਣਾ ਹੈ ਕਿ ਹਰ ਸਿੱਖ ਇੱਕ ਐਂਬੈਸੇਡਰ ਹੈ। ਹਾਂਜੀ, ਤੁਸੀਂ ਜਿਉਂਦੇ ਜਾਗਦੇ ਐਂਬੈਸੇਡਰ ਹੈ ਔਰ ਆਪਣੇ ਧਰਮ ਦੇ ਪ੍ਰਚਾਰਕ ਹੈਗੇ, ਤੁਹਾਨੂੰ ਕਿਸੇ ਹਾਲ ਦੇਖਣ ਦੀ ਲੋੜ ਨਹੀਂ ਹੈ। ਸੋ ਬਗੈਰ ਫੋਟੋ ਯਾਨੀ ਇੱਕ ਕਾਰਡ ਜਿਹਨਾਂ ਵਿੱਚ ਕਿ ਤੁਹਾਡਾ ਇੱਕ ਦਸਤਾਰ ਵਾਲਾ ਫੋਟੋ ਹੋਵੇ, ਥੱਲੇ ਸਿੱਖ ਨੈਟ ਦੀ ਆਪਣੀ ਵੈਬਸਾਈਟ ਹੋਵੇ, ਉਹਦੇ ਬਗੈਰ ਮੈਂ ਘਰੋਂ ਹੀ ਨਹੀਂ ਨਿਕਲਦਾ, ਕਿਉਂਕਿ ਕਦੋਂ ਪਤਾ ਨਹੀਂ ਕਿ ਤੁਸੀਂ ਟਰੈਵਲ ਕਰ ਰਹੇ ਹੋ, ਪਲੇਨ 'ਚ ਬੈਠੇ ਹੋ, ਬੱਸ 'ਚ ਬੈਠੇ ਹੋ, ਔਰ ਕਿਸੇ ਨੇ ਪੁੱਛ ਲਿਆ ਕਿ ਇਹ ਕੋਈ ਵੀ ਕੋਈ ਸਵਾਲ ਪੁੱਛ ਲਿਆ ਤੁਹਾਡੇ ਤੋਂ ਦਸਤਾਰ ਨੂੰ ਲੈ ਕੇ, ਪੱਗ ਨੂੰ ਲੈ ਕੇ, ਰੰਗ ਨੂੰ ਲੈ ਕੇ, ਅਤੇ ਤੁਹਾਡੇ ਕੋਲ ਉਸੇ ਵੇਲੇ ਕਹਿਣ ਵਾਸਤੇ ਹੋ ਜਾਂਦਾ ਕਿ ਉਹ
ਉਹ ਟਾਈਮ ਕਿਸੇ ਨੂੰ ਨਹੀਂ ਹੈ ਅੱਜ ਕੱਲ੍ਹ ਹਾਂਜੀ ਸੋ ਇਸ ਕਰਕੇ ਛੋਟਾ ਜਿਹਾ ਪਲਾਸਟਿਕ ਦਾ ਕਾਰਡ ਜਿਹੜਾ ਕਿ ਗਿੱਲਾ ਵੀ ਨਹੀਂ ਹੋਏਗਾ ਗੱਦਾ ਵੀ ਨਹੀਂ ਹੋਏਗਾ ਛੋਟਾ ਜਿਹਾ ਹਾਂਜੀ ਉਹ ਦੇ ਕੇ ਤੇ ਆਪਾਂ ਥੋੜੀ ਜਿਹੀ ਦੋ ਚਾਰ ਗੱਲਾਂ ਕਰਕੇ ਉਹਨਾਂ ਨੂੰ ਦੇ ਦੇਈਦਾ ਤੇ ਉਸ ਤਰ੍ਹਾਂ ਪ੍ਰਚਾਰ ਹੋ ਜਾਂਦਾ ਤੁਸੀਂ ਹੋਟਲ ਗਏ ਰੈਸਟੋਰੈਂਟ ਗਏ ਕਦੇ ਟੈਕਸੀ ਕੀਤੀ ਆ ਜੀ ਜੀ ਤੇ ਨਾਲ ਨਾਲ ਹੀ ਤੁਹਾਨੂੰ ਅਗਰ ਤੁਸੀਂ ਆਪਣੇ ਧਰਮ ਦੇ ਬਾਰੇ ਵੀ ਦੱਸਿਆ ਤੇ ਕੀਤਾ ਕੀ ਆ ਬਿਲਕੁਲ ਲੱਗਦਾ ਕਿ ਇਹ ਮੈਸੇਜ ਦੇਣੇ ਦਾ ਬਹੁਤ ਅੱਛਾ ਤਰੀਕਾ ਹੈ ਵੰਡਰਫੁਲ ਇਨੀਸ਼ੀਏਟਿਵ ਸਮਾਂ ਸਾਨੂੰ ਅਨਫੋਰਚੂਨਟਲੀ ਇੱਥੇ ਜ਼ਿਆਦਾ ਨਹੀਂ ਇਜਾਜ਼ਤ ਦਿੰਦਾ ਇੱਕ ਵਾਰੀ ਫਿਰ ਡਾਕਟਰ ਮਨਬੀਰ ਸਿੰਘ ਜੀ ਇਹਨਾਂ ਦੀ ਵਾਈਫ ਤਰਨਜੀਤ ਕੌਰ ਜੀ ਤੁਹਾਡੇ ਸਾਰੇ ਪਰਿਵਾਰ ਅਤੇ ਜੋ ਲਾਈਵ ਆਡੀਅੰਸ ਦੇ ਸਾਡੇ ਮੈਂਬਰਸ ਅੱਜ ਸਾਡੇ ਨਾਲ ਜੁੜੇ ਹਨ ਸਾਰਿਆਂ ਨੂੰ ਇੱਕ ਵਾਰੀ ਫਿਰ ਥੈਂਕ ਯੂ ਕਰਦੀ ਹਾਂ ਸਾਡੇ ਵੱਲੋਂ ਸਾਡੇ ਦਰਸ਼ਕਾਂ ਵੱਲੋਂ ਥੈਂਕ ਯੂ ਸੋ ਮਚ ਤੁਸੀਂ ਸਾਡੇ ਨਾਲ ਇਹ ਸਾਰੇ ਵੱਖ ਵੱਖ ਟੋਪਿਕਸ 'ਤੇ ਗੱਲ ਕੀਤੀ ਡਾਕਟਰ ਮਨਬੀਰ ਸਿੰਘ ਜੀ ਇੱਥੇ ਮੈਂ ਸਾਰਿਆਂ ਨੂੰ ਕਹਾਂਗੀ ਕਿ ਸਾਡੇ ਨਾਲ ਰਲ ਕੇ ਵਿਊਅਰਸ ਨੂੰ ਸਤਿ ਸ਼੍ਰੀ ਅਕਾਲ ਬੁਲਾਓ ਜਕਾਰਾ ਛੱਡੋ ਹੈਵ ਅ ਗੁੱਡ ਰੈਸਟ ਆਫ ਯੂ ਨਾਈਟ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਕਿਸਾਨ ਜੈ ਕਿਸਾਨ ਜ਼ਿੰਦਾਬਾਦ